ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ ਬੋਰ ਨਾ ਮਰਨਾ ਹੋਏ। ਦੁਨੀਆ ਪਾਂਧਨ ਬੇੜੇ ਗਾਫਲ ਤੂੰ ਦਿਸ਼ਾਲੇ ਤਾਣੇ, ਜੋ ਬੀਤੀ ਨੂੰ ਰੈਣ ਚੂਰ ਦੇ ਉਹ ਨਹੀਂ ਲੋਕ ਸਿਆਣੇ। ਪਿਛਲੀ ਹੋਈ ਪਿਛੇ ਨਾਲ ਬੀਤੀ ਅੱਗੇ ਵਕਤ ਸੰਭਾਲੋ, ਨਾਲ ਸਮੇਂ ਦੇ ਮਿਲ ਕੇ ਚੱਲੋ, ਛੱਡ ਕੇ ਖਿਆਲ ਪੁਰਾਣੇ। ਕਬੀਰ ਸ਼੍ਰੀ ਦੇ ਉਪਾਸ਼ਿਕ ਸੱਜਣੋ, ਸ਼ੁਰੂ ਵਿੱਚ ਆਓ ਗੁਰੂ ਕੀ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਜੋ ਸਿੱਖੀ ਦਾ ਸੱਚਾ ਅਤੇ ਸੁੱਚਾ ਅਸੂਲ ਹੈ, ਸਾਰੇ ਮਾਈ ਭਾਈ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦਾ ਕਥਨ ਹੈ, ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਹੂ ਨਾ ਛਾਡੇ ਖੇਤ। ਆਓ ਇੱਕ ਸੂਰਮੇ ਦੇ ਜੀਵਨ ਵਿੱਚੋਂ, ਉਹ ਸੂਰਮੇ ਦੇ ਪਰਿਵਾਰ ਦੇ ਜੀਵਨ ਵਿੱਚੋਂ ਅੱਜ ਕੁਝ ਕਹਿਣ ਦਾ ਸਮਾਂ ਮਿਲਿਆ। 8 ਮਹੀਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ। ਸਿੱਖ ਲੜਾਈ ਅਤੇ ਭੁੱਖ ਤੋਂ ਤੰਗ ਆਣ ਕੇ ਬਹੁਤ ਸਾਰੇ ਸੱਜਣ ਕਲਗੀਆਂ ਵਾਲੇ ਨੂੰ ਇਹ ਕਹਿ ਕੇ ਚਲੇ ਗਏ, ਨਾ ਤੂੰ ਸਾਡਾ ਗੁਰੂ ਅਤੇ ਨਾ ਅਸੀਂ ਤੇਰੇ ਸਿੱਖ। ਆਖਰ ਸਮਾਂ ਵਿਚਾਰ ਕੇ ਕਲਗੀਆਂ ਵਾਲੇ ਪਾਤਸ਼ਾਹ ਨੇ 6 ਅਤੇ 7 ਪੋਹ ਦੀ ਵਿਚਲੀ ਰਾਤ ਨੂੰ ਸੰ 1704 ਨੂੰ ਕਿਲ੍ਹਾ ਛੱਡ ਦਿੱਤਾ। ਤੁਰ ਪਿਆ ਸਤਿਗੁਰੂ ਆਪਣਾ ਕਾਫਲਾ ਲੈ ਕੇ। ਜਦ ਸਰਸਾ ਨਦੀ 'ਤੇ ਪਹੁੰਚੇ, ਕਲਗੀਆਂ ਵਾਲੇ ਨੇ ਆਖਿਆ ਆਸਾ ਦੀ ਵਾਰ ਦਾ ਕੀਰਤਨ ਹੋਏਗਾ। ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ, ਪਿੱਛੋਂ ਫੌਜਾਂ ਪਹੁੰਚ ਗਈਆਂ। ਜਦੋਂ ਆਸਾ ਦੀ ਵਾਰ ਦਾ ਭੋਗ ਪੈ ਗਿਆ, ਕਲਗੀਆਂ ਵਾਲੇ ਦੇ ਹੁਕਮ ਨਾਲ ਸਿੰਘਾਂ ਨੇ ਸਰਸਾ 'ਚ ਛਾਲਾਂ ਮਾਰੀਆਂ। ਸਰਸਾ ਵਿੱਚ ਹੜ੍ਹ ਆਇਆ ਹੋਇਆ ਸੀ, ਬਹੁਤ ਸਾਰੀਆਂ ਕੀਮਤੀ ਜਾਨਾਂ ਰੁੜ ਗਈਆਂ। ਬੜਾ ਸਾਰਾ ਕਵੀਸ਼ਰੀ ਦਾ ਖਜ਼ਾਨਾ ਜੋ ਕਲਗੀਆਂ ਵਾਲੇ ਨੇ 52 ਕਵੀਆਂ ਤੋਂ ਲਿਖਾ ਲਿਖਾ ਕੇ ਜਮ੍ਹਾਂ ਕੀਤਾ ਸੀ, ਉਹ ਕਾਗਜ਼ ਸਾਰੇ ਰੁੜ ਗਏ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਰਸਾ ਤੋਂ ਪਾਰ ਨਿਕਲੇ, ਬਹੁਤ ਸਾਰੇ ਸੱਜਣ ਇੱਥੋਂ ਵਿਛੜ ਗਏ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਵਿਛੜ ਗਏ। ਮਾਤਾ ਜੀ ਖੱਚਰ 'ਤੇ ਅਸਵਾਰ ਸਨ, ਧੰਨ ਦੀ ਖੁਰਜੀ ਕੋਲ ਹੈ। ਛੋਟੇ ਛੋਟੇ ਸਾਹਿਬਜ਼ਾਦੇ ਇਹਨਾਂ ਦੇ ਨਾਲ ਕੁੱਛੜ ਨੇ। ਇਹਨਾਂ ਨੂੰ ਪੁਰਾਣਾ ਰਸੋਈਆ ਗੰਗੂ ਮਿਲ ਪਿਆ, ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਨੇ ਹੁਣ ਨੌਕਰੀ ਤੋਂ ਕੱਢਿਆ ਹੋਇਆ ਸੀ। ਇਹ ਆਇਆ ਸਾਹਮਣੇ, ਇਹਨੇ ਆਖਿਆ ਮਾਤਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਨੇ ਆਖਿਆ ਗੰਗਿਆ ਤੂੰ ਬੜਾ ਵੇਲੇ ਸਿਰ ਆਇਆ। ਸੱਜਣ ਉਹ ਹੁੰਦਾ ਹੈ ਜਿਹੜਾ ਵੇਲੇ ਸਿਰ ਕੰਮ ਆਵੇ, ਜਿਹੜਾ ਵੇਲੇ ਸਿਰ ਕੰਮ ਨਾ ਆਵੇ ਉਹ ਸੱਜਣ ਨਹੀਂ। ਗੰਗੂ ਕਹਿੰਦਾ ਮਾਂ ਜੀ ਇੱਥੋਂ ਮੇਰਾ ਪਿੰਡ ਬੜਾ ਨੇੜੇ ਹੈ, ਮੇਰੇ ਪਿੰਡ ਚੱਲੋ ਵਿਸਰਾਮ ਕਰੋ, ਜਦੋਂ ਸੁੱਖਾਂ ਦੇ ਦਿਨ ਆਉਣਗੇ ਅਮਨ ਦੇ ਦਿਨ ਆਉਣਗੇ ਉਦੋਂ ਕਲਗੀਆਂ ਵਾਲੇ ਦੀ ਭਾਲ ਕਰ ਲਵਾਂਗੇ। ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗੰਗੂ ਤੁਰਿਆ ਜਾ ਰਿਹਾ ਹੈ। ਜਦੋਂ ਧੰਨ ਦੀ ਖੁਰਜੀ ਵੱਲ ਵੇਂਦਾ ਹੈ, ਇਹਦਾ ਮਨ ਲਚਾਇਆ ਜਾ ਰਿਹਾ ਹੈ। ਪੰਜਾਬ ਦੇ ਪੀਰ ਕਵੀ ਵਿਧਾਤਾ ਸਿੰਘ ਤੀਰ ਜੀ ਕਹਿੰਦੇ ਨੇ, ਅਸਲ ਵਿੱਚ ਸੀ ਨੀਤ ਨੂੰ ਹਾਰ ਬੈਠਾ, ਵਿੱਚ ਛੱਟ ਦੇ ਵੇਖ ਕੇ ਮਾਲ ਗੰਗੂ, ਤੀਰ ਪੁੱਤ ਸੀ ਭਾਵੇਂ ਬ੍ਰਾਹਮਣਾਂ ਦਾ ਐ ਪਰ ਨਿਕਲਿਆ ਬੜਾ ਚੰਡਾਲ ਗੰਗੂ, ਬੇਈਮਾਨ ਹੋਇਆ ਗੰਗੂ ਮੋਹਰਾਂ 'ਤੇ ਆਪਣੇ ਘਰ ਗੁਰੂ ਕੇ ਪੁੱਤਰਾਂ ਨੂੰ ਹੋਰ ਗੁਰੂ ਕੀ ਮਾਤਾ ਨੂੰ ਲੈ ਗਿਆ। ਆਪਣੀ ਮਾਤਾ ਜੀ ਨੂੰ ਕਹਿੰਦਾ ਮਾਤਾ ਪ੍ਰਸ਼ਾਦਾ ਤਿਆਰ ਕਰੋ, ਗੁਰੂ ਕੇ ਪੁੱਤਰ ਅਤੇ ਗੁਰੂ ਕੀ ਮਾਤਾ ਜੀ ਆਏ ਨੇ। ਵੀ ਮਾਤਾ ਸੋਭੀ ਗੰਗੂ ਦੀ ਮਾਤਾ ਪ੍ਰਸ਼ਾਦਾ ਤਿਆਰ ਕਰ ਰਹੀ ਹੈ। ਗੰਗੂ ਦੇ ਮਨ ਵਿੱਚ ਬੇਈਮਾਨੀ ਹੈ, ਪਿਛਲੀ ਕੋਠੜੀ ਵਿੱਚ ਸਾਹਿਬਜ਼ਾਦੇ ਅਤੇ ਮਾਤਾ ਜੀ ਦਾ ਡੇਰਾ ਗੰਗੂ ਨੇ ਕਰਵਾ ਦਿੱਤਾ ਹੈ। ਜਦ ਗੰਗੂ ਦੀ ਮਾਤਾ ਪ੍ਰਸ਼ਾਦਾ ਤਿਆਰ ਕਰ ਰਹੀ ਸੀ, ਗੰਗੂ ਆਪਣੀ ਮਾਤਾ ਕੋਲ ਪਹੁੰਚ ਗਿਆ, ਬਹਿ ਕੇ ਚੁੱਲ੍ਹੇ ਦੇ ਅੱਗੇ ਆਪਣੀ ਜੇਬ 'ਚੋਂ ਕੱਢ ਕੇ ਯਹਿਰ ਦੀ ਡਲੀ, ਕਹਿੰਦਾ ਮਾਂ ਆ ਇਹਨਾਂ ਦੇ ਖਾਣੇ 'ਚ ਪਾ ਦੇ। ਗੰਗੂ ਦੀ ਮਾਂ ਕਹਿੰਦੀ ਬੇਟਾ ਇਹ ਕੀ ਆ? ਕਹਿੰਦਾ ਯਹਿਰ ਆ। ਕਹਿੰਦੀ ਕਿਉਂ? ਕਹਿੰਦਾ ਇਹ ਗੁਰੂ ਕੇ ਲਾਲ ਨੇ, ਇਹਨਾਂ ਦਾ ਟੱਬਰ ਸਾਰਾ ਵਿਛੜ ਚੁੱਕਾ, ਹੁਣ ਖਤਰਾ ਕੋਈ ਨਹੀਂ, ਸਰਕਾਰ ਨੇ ਸਿੰਘ ਲੱਭ ਲੱਭ ਕੇ ਮਾਰ ਦੇਣੇ ਨੇ, ਇਹਨਾਂ ਦੇ ਪਿਓ ਨੂੰ ਵੀ ਖਤਮ ਕਰ ਦੇਣਾ ਸਰਕਾਰ ਨੇ, ਇਹਨਾਂ ਦਾ ਕੋਈ ਸਾਨੂੰ ਡਰ ਨਹੀਂ। ਮਾਂ ਜੀ ਦਾ ਲੱਗੇ ਤਾਂ ਲਾ ਲੈਣਾ ਚਾਹੀਦਾ। ਯਹਿਰ ਦੀ ਡਲੀ ਆਪਣੀ ਮਾਂ ਦੇ ਹਵਾਲੇ ਕਰਕੇ ਗੰਗੂ ਪੰਡਿਤ ਹੇ ਐਂ ਕਹਿੰਦਾ ਹੈ, ਜ਼ਾਲਮ ਪਾਪੀ ਡਲੀ ਜ਼ਹਿਰ ਦੀ ਮਾਂ ਨੂੰ ਕੱਢ ਵਿਖਾਲੀ, ਕਹਿਣ ਲਗਾ ਹੁਣ ਥਾਂ ਪਵੇਗੀ ਕਾਲ ਉਮਰ ਦੀ ਖਾਲੀ। ਉਹ ਮਾਂ ਸਤਿਗੁਰ ਦੀ ਬੋਝ ਨਾ ਸਕੇ ਐਸਾ ਜਾਲ ਫਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਜ਼ਾਲਮ ਪਾਪੀ ਡਲੀ ਜ਼ਹਿਰ ਦੀ ਮਾਂ ਨੂੰ ਕੱਢ ਵਿਖਾਲੀ,
ਕਹਿਣ ਲਗਾ ਹੁਣ ਤਾਂ ਪਵੇਗੀ ਕਾਲੀ ਉਮਰ ਦੀ ਖਾਲੀ। ਓ ਮਾਂ ਸਤਿਗੁਰ ਦੀ ਬੁੱਝ ਨਾ ਸਕੇ ਐਸਾ ਜਾਲ ਫਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਘਰ ਦੀ ਖੁਰਜੀ ਕੋਲ ਇਹਨਾਂ ਦੇ ਬਣੀਏ ਸੇਠ ਚੁਰਾ ਕੇ, ਅੱਜ ਦੇ ਸੁੱਤੇ ਫੇਰ ਨਾ ਉੱਠਣਿਓ ਸਵਾਂ ਵਰਾ ਕੇ। ਪਿਓ ਦੇ ਕੋਲ ਨੀ ਕੰਮ ਇਹਨਾਂ ਦਾ ਦਾਦੇ ਕੋਲ ਕਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਮਣਾ ਮੂੰਹ ਸੋਨੇ ਦੀਆਂ ਮੋਹਰਾਂ, ਮਣਾ ਮੂੰਹ ਸੋਨੇ ਦੀਆਂ ਮੋਹਰਾਂ, ਕਿਸਮਤ ਨਾਲ ਹੱਥ ਆਈਆਂ ਫਿਰ ਜ਼ਿੰਦਗੀ ਵਿੱਚ ਐਸਾ ਮੌਕਾ ਆਉਣ ਨੀ ਦੇਣਾ ਸਾਈਆਂ। ਉਹ ਜਿਹੜਾ ਜਗ ਤੇ ਸਦਾ ਨਾ ਚੱਲੇ ਖੋਟਾ ਸਿੱਕਾ ਚਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਪਰ ਸਿੰਘ ਸਰਕਾਰ ਨੇ ਸਾਰੇ ਮਾਰ ਦਿੱਤੇ ਨੇ ਜਾਨੋ, ਤਾਂਯੋ ਮੈਨੂੰ ਡਰ ਨਹੀਂ ਆਉਂਦਾ ਹੁਣ ਸਿੰਘਾਂ ਦੀ ਸ਼ਾਨੋ। ਉਹ ਹੁਣ ਨਹੀਂ ਜੋਰੇ ਨਾ ਦਾ ਪੈਣਾ ਏ ਡਰ ਦਿਲੋਂ ਪਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਇਹਨਾਂ ਦਾ ਜੋਰ ਆਣੀ ਸਿੰਘ ਸਰਕਾਰ ਨੇ ਮਾਰੇ, ਹੁਣ ਸਾਨੂੰ ਕੁਝ ਕਰ ਨਹੀਂ ਸਕਦੇ ਇਹ ਦੋ ਬਾਲ ਵਿਚਾਰੇ। ਸੁੱਤੇ ਸੌਂਜਣ ਜਾਗ ਨਾ ਖੁੱਲੇ ਐਸੇ ਜਾਮ ਪਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਛੋਟਿਆਂ ਤੋਂ ਵੱਡੇ ਬਣ ਜਾਂਦੇ, ਛੋਟਿਆਂ ਤੋਂ ਵੱਡੇ ਬਣ ਜਾਂਦੇ, ਜਿਨ੍ਹਾਂ ਨੂੰ ਮਿਲ ਜੇ ਮਾਇਆ, ਜਾਪਰ ਆਏ ਸਾਡਾ ਮਾਲਕ ਅੱਜ ਖੁਸ਼ੀ ਵਿੱਚ ਆਇਆ। ਉਹ ਸਾਨੂੰ ਹਵਾ ਸੁੱਖਾਂ ਦੀ ਆਵੇ ਕਸ਼ਟ ਪਹਾੜ ਹਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਪਛੋਤਾਉਂਦੇ ਜੋ ਮਾਤਾ ਜੀ ਵੇਲਾ ਹੱਥੋਂ ਗਵਾਉਂਦੇ, ਸਮਝ ਲਵੋ ਫਿਰ ਐਸੇ ਮੌਕੇ ਬਾਰ ਬਾਰ ਨਹੀਂ ਆਉਂਦੇ। ਮਿੱਠੀ ਖੀਰ 'ਚ ਜ਼ਹਿਰ ਰਲਾ ਕੇ ਚਮਚਾ ਨਾਲ ਖਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਗਮੀ ਖੁਸ਼ੀ ਨਹੀਂ ਵਕਤ ਵੇਂਦੀਆਂ, ਗਮੀ ਖੁਸ਼ੀ ਨਹੀਂ ਵਕਤ ਵੇਂਦੀਆਂ, ਜਦੋਂ ਚੌਣ ਆ ਜਾਵਣ ਜਿਸ ਬੰਦੇ ਕੋਲ ਹੋਏ ਨਾ ਪੈਸਾ ਸੱਜਣ ਮੁੱਖ ਛਪਾਵਣ। ਉਹ ਚੜ ਜਾਵੇ ਸੁੱਖਾਂ ਦਾ ਸੂਰਜ ਦੁੱਖ ਦੁਪਹਿਰ ਟਲਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਜੇ ਮਾਤਾ ਮੈਂ ਸੇਠ ਹੋ ਜਾਵਾਂ ਦੱਸ ਤੇਰਾ ਕੀ ਜਾਂਦਾ, ਲੱਗੇ ਦਾਤਾਂ ਲਾਉਣਾ ਚਾਹੀਏ ਕੁੱਲ ਜਮਾਨਾ ਆਂਦਾ। ਜੋਗੀ ਬਣਿਆ ਕੁਝ ਨੀ ਬਣਨਾ ਫੁੱਲ ਫਰੇ ਵਖੜਾ ਦੇ, ਗੰਗੂ ਆਖੇ ਲੈ ਮਾਤਾ ਜੀ ਖਾਣੇ ਜ਼ਹਿਰ ਮਲਾ ਦੇ। ਗੰਗੂ ਦੀ ਮਾਂ ਦਾ ਦਿਲ ਪਿਆਰ ਨਾਲ ਪਿਘਲ ਗਿਆ। ਮਾਂ ਜਿਹੜੀ ਮਾਂ ਹੈ ਉਹੀ ਜਾਣਦੀ ਹੈ ਕਿ ਪੁੱਤਰਾਂ ਦੇ ਦੁੱਖ ਕਿੰਨੇ ਕੁ ਹੁੰਦੇ ਨੇ। ਮਾਂ ਭਾਵੇਂ ਕਿਸੇ ਰੰਗ ਵਿੱਚ ਹੋਵੇ ਉਹ ਪੁੱਤਰ ਦਾ ਬੁਰਾ ਨਹੀਂ ਮਨਾਉਂਦੀ। ਇੱਕ ਬੱਚੇ ਦੀਆਂ ਦੋ ਮਾਵਾਂ ਸਨ, ਇੱਕ ਮਤਰੇਈ ਇੱਕ ਅਸਲੀ। ਮਤਰੇਈ ਨੇ ਦਾਅਵਾ ਕਰ ਦਿੱਤਾ ਕਿ ਪੁੱਤਰ ਮੇਰਾ ਹੈ। ਅਸਲੀ ਕਹਿੰਦੀ ਇਹ ਪੁੱਤਰ ਮੇਰਾ ਹੈ। ਇਹ ਕੇਸ ਅਦਾਲਤ ਵਿੱਚ ਚਲਿਆ ਗਿਆ। ਮਤਰੇਈ ਆਂਦੀ ਪੁੱਤਰ ਮੇਰਾ ਹੈ, ਅਸਲੀ ਮਾਂ ਕਹਿੰਦੀ ਪੁੱਤਰ ਮੇਰਾ ਹੈ। ਹਾਕਮ ਸੋਚਦਾ ਹੈ ਵੀ ਹੁਣ ਫੈਸਲਾ ਕਿਵੇਂ ਹੋਏ। ਇਹਨੂੰ ਨਹੀਂ ਪਤਾ ਲੱਗਦਾ ਵੀ ਅਸਲ ਪੁੱਤਰ ਕਿਹਦਾ ਹੈ। ਸਿਆਣਾ ਹਾਕਮ ਉਹ ਹੈ ਜਿਹੜਾ ਸਿਆਣਪ ਤੋਂ ਕੰਮ ਲਵੇ। ਹਾਕਮ ਨੇ ਸੋਚਿਆ ਹੁਣ ਅਕਲ ਤੋਂ ਕੰਮ ਲੈਣਾ ਚਾਹੀਦਾ। ਇਹ ਕਹਿੰਦਾ ਭਾਈ ਮੇਰਾ ਫੈਸਲਾ ਹੈ, ਮੈਨੂੰ ਇਹ ਪਤਾ ਨਹੀਂ ਲੱਗਦਾ ਭਈ ਪੁੱਤਰ ਅਸਲ ਕਿਹਦਾ ਹੈ, ਪੁੱਤਰ ਦੀ ਅਸਲੀ ਮਾਂ ਕਿਹੜੀ ਹੈ, ਪੁੱਤਰ ਦੀ ਨਕਲੀ ਮਾਂ ਕਿਹੜੀ ਹੈ। ਮੈਂ ਫੈਸਲਾ ਕਰਦਾ ਕਿ ਇਹ ਪੁੱਤਰ ਚੀਰ ਕੇ ਦੋਵਾਂ ਮਾਵਾਂ ਨੂੰ ਅੱਧਾ ਅੱਧਾ ਦਿੱਤਾ ਜਾਏ। ਜਿਹੜੀ ਅਸਲੀ ਮਾਂ ਸੀ ਉਹ ਨੀਵੀਂ ਪਾ ਗਈ, ਜਿਹੜੀ ਅਸਲੀ ਮਾਂ ਸੀ ਉਹਦਾ ਮਨ ਭਰ ਆਇਆ, ਜਿਹੜੀ ਅਸਲੀ ਮਾਂ ਸੀ ਉਹਦੀਆਂ ਅੱਖਾਂ 'ਚ ਪਾਣੀ ਆ ਗਿਆ, ਜਿਹੜੀ ਨਕਲੀ ਮਾਂ ਸੀ ਕਹਿੰਦੀ ਕੋਈ ਪਰਵਾਹ ਨਹੀਂ ਮੈਨੂੰ ਮਨਜ਼ੂਰ ਹੈ ਇਹ ਪੁੱਤਰ ਅੱਧਾ ਅੱਧਾ ਕਰ ਦਿੱਤਾ ਜਾਏ। ਹਾਕਮ ਨੇ ਲੱਭ ਲਈ ਗੱਲ ਕਿ ਜਿਹੜੀ ਅਸਲੀ ਮਾਂ ਹੈ ਉਹ ਪੁੱਤਰ ਦੇ ਹੱਕ ਵਿੱਚ ਹੈ, ਜਿਹੜੀ ਨਕਲੀ ਮਾਂ ਹੈ ਉਹ ਪੁੱਤਰ ਦੇ ਖਿਲਾਫ ਹੈ। ਅਸਲੀ ਮਾਂ ਕਹਿੰਦੀ ਹਾਕਮਾ ਮੇਰਾ ਫੈਸਲਾ ਹੈ ਵੀ ਇਹਨੂੰ ਪੁੱਤਰ ਦੇ ਦਿੱਤਾ ਜਾਏ, ਇਹ ਪੁੱਤਰ ਇਹਦਾ ਹੈ। ਹਾਕਮ ਨੂੰ ਪਤਾ ਲੱਗ ਗਿਆ ਵੀ ਅਸਲੀ ਪੁੱਤ ਵਾਲੀ ਦਿੰਦੀ ਹੈ ਔਰ ਨਕਲੀ ਪੁੱਤ ਵਾਲੀ ਜਿਹੜੀ ਆ ਉਹ ਵੜਾ ਦੇਣਾ ਚਾਹੁੰਦੀ ਹੈ, ਖਤਮ ਕਰਨਾ ਚਾਹੁੰਦੀ। ਉਹਨੇ ਫੈਸਲਾ ਦਿੱਤਾ ਕਿ ਜਿਹੜੀ ਅਸਲੀ ਮਾਂ ਹੈ ਪੁੱਤਰ ਉਹਨੂੰ ਦਿੱਤਾ ਜਾਏ। ਗੰਗੂ ਦੀ ਮਾਂ ਦਾ ਦਿਲ ਭਰ ਆਇਆ, ਕਹਿੰਦੀ ਵੇ ਬੇਟਾ ਇਹ ਹੀਰਿਆਂ ਵਰਗੇ ਬੱਚੇ ਨੇ,
ਵੇ ਬੇਟਾ ਜਿਸ ਘਰ 'ਚੋਂ 16 ਸਾਲ ਤਨਖਾਹ ਲੈ ਕੇ ਆਪਣਾ ਪਰਿਵਾਰ ਪਾਲਦਾ ਰਿਹਾ ਉਹਨਾਂ 'ਤੇ ਤਰਸ ਕਰ। ਵੇ ਬੇਟਾ ਜਿਸ ਗੁਰੂ ਨੇ ਤੇਰੀ ਰਾਖੀ ਕੀਤੀ ਹੈ, ਜਿਸ ਗੁਰੂ ਨੇ ਤੇਰਾ ਪਰਿਵਾਰ ਪਾਲਿਆ, ਉਹਦੇ ਬੱਚਿਆਂ ਦਾ ਬੁਰਾ ਨਾ ਕਰ। ਪਿਆਰ ਵਿੱਚ ਭਿੱਜੀ ਗੰਗੂ ਦੀ ਮਾਂ ਸੋਭੀ ਆਪਣੇ ਪੁੱਤ ਨੂੰ ਵਰਜਣਾ ਚਾਹੁੰਦੀ ਹੈ ਪਾਪ ਕਰਨ ਤੋਂ। ਮੇਰੇ ਸਾਥੀ ਜਿਵੇਂ ਬਿਆਨ ਕਰਦੇ ਨੇ ਪਿਆਰ ਸਤਿਕਾਰ ਨਾਲ ਸੁਣੀਏ, ਇਉਂ ਬੇਨਤੀ ਕੀਤੀ ਜਾ ਰਹੀ ਹੈ। ਆਖਿਆ ਸੋਭੀ ਨੇ ਇਹ ਮੋਹਰਾ ਨਾ ਖਾਵੀ, ਆਖਿਆ ਸੋਭੀ ਨੇ ਇਹ ਨਾ ਕੈਰ ਕਮਾਵੀ, ਆਖਿਆ ਸੋਭੀ ਨੇ ਇਹ ਮੋਹਰਾ ਨਾ ਖਾਵੀ, ਆਖਿਆ ਸੋਭੀ ਨੇ। ਉਹ ਜਦ ਪਾਪੀ ਨੇ ਡਲੀ ਜ਼ਹਿਰ ਦੀ ਮਾਂ ਨੂੰ ਕੱਢ ਫੜਾਈ, ਜਦ ਪਾਪੀ ਨੇ ਡਲੀ ਜ਼ਹਿਰ ਦੀ ਮਾਂ ਨੂੰ ਕੱਢ ਫੜਾਈ, ਵੇ ਕੀ ਕਰਨ ਲਗਾਏ ਬੇਟਾ ਕੀ ਤੇਰੇ ਦਿਲ ਆਈ, ਓਏ ਕੀ ਕਰਨ ਲਗਾਏ ਬੇਟਾ ਕੀ ਤੇਰੇ ਦਿਲ ਆਈ। ਵੇ ਮਾਇਆ ਨਾਲ ਨੀ ਗਈ ਕਿਸੇ ਦੇ ਦਗਿਆਂ ਨਾਲ ਕਮਾਈ, ਓ ਮਾਇਆ ਨਾਲ ਨੀ ਗਈ ਕਿਸੇ ਦੇ ਦਗਿਆਂ ਨਾਲ ਕਮਾਈ। ਓ ਵੇ ਬੇਟਾ ਮੈਂ ਤਰਲੇ ਕਰਦੀ ਦਾਗ ਨਾ ਕੁਲ ਨੂੰ ਲਾਵੀ, ਆਖਿਆ ਸੋਭੀ ਨੇ ਇਹ ਮੋਹਰਾ ਨਾ ਖਾਵੀ, ਆਖਿਆ ਸੋਭੀ ਨੇ ਏ ਨਾ ਕੈਰ ਕਮਾਵੀ, ਆਖਿਆ ਸੋਭੀ ਨੇ। ਇਹ 16 ਸਾਲ ਰਸੋਈਆ ਰਹਿ ਕੇ ਹੁਣ ਇਹ ਪਲ ਨਾ ਖੱਟੀ, ਉਹ 16 ਸਾਲ ਰਸੋਈਆ ਰਹਿ ਕੇ ਹੁਣ ਇਹ ਪਲ ਨਾ ਖੱਟੀ, ਇਹ ਜਿਸ ਘਰ ਚੋਂ ਤਨਖਾਹਾਂ ਲਈਆਂ ਨਾ ਦਰਵਾਜ਼ਾ ਪੱਟੀ, ਉਹ ਜਿਸ ਘਰ ਚੋਂ ਤਨਖਾਹਾਂ ਲਈਆਂ ਨਾ ਦਰਵਾਜ਼ਾ ਪੱਟੀ, ਜਿਸ ਨਾਲ ਬੰਦੇ ਮਰ ਜਾਂਦੇ ਨੇ ਤੂੰ ਉਹ ਜ਼ਹਿਰ ਨਾ ਚੱਟੀ, ਉਹ ਜਿਸ ਨਾਲ ਬੰਦੇ ਮਰ ਜਾਂਦੇ ਨੇ ਤੂੰ ਉਹ ਜ਼ਹਿਰ ਨਾ ਚੱਟੀ, ਧਰਮੀ ਜਿਸ ਰਾਹ ਰਹਿਣ ਨਾ ਜੂੰਦੇ ਉਸ ਰਸਤੇ ਨਾ ਜਾਵੀਂ, ਆਖਿਆ ਸੋਭੀ ਨੇ ਇਹ ਮੋਹਰਾ ਨਾ ਖਾਵੀਂ, ਆਖਿਆ ਸੋਭੀ ਨੇ ਏ ਨਾ ਕੈਰ ਕਮਾਵੀ, ਆਖਿਆ ਸੋਭੀ ਨੇ। ਏ ਰਾਮ ਚੰਦਰ ਤੋਂ ਸੋਹਣੇ ਬੇਟਾ ਗੋਬਿੰਦ ਸਿੰਘ ਦੇ ਪੁੱਤਰ, ਓ ਰਾਮ ਚੰਦਰ ਤੋਂ ਸੋਹਣੇ ਬੇਟਾ ਗੋਬਿੰਦ ਸਿੰਘ ਦੇ ਪੁੱਤਰ, ਵੇ ਹੋਣੀ ਦਾ ਮਨ ਮੋਹਣੇ ਬੇਟਾ ਗੋਬਿੰਦ ਸਿੰਘ ਦੇ ਪੁੱਤਰ, ਓ ਹੋਣੀ ਦਾ ਮਨ ਮੋਹਣੇ ਬੇਟਾ ਗੋਬਿੰਦ ਸਿੰਘ ਦੇ ਪੁੱਤਰ, ਵੇ ਪਾਪੀ ਦਾ ਦਿਲ ਖੋਣੇ ਬੇਟਾ ਗੋਬਿੰਦ ਸਿੰਘ ਦੇ ਪੁੱਤਰ, ਓ ਪਾਪੀ ਦਾ ਮਨ ਖੋਣੇ ਬੇਟਾ ਗੋਬਿੰਦ ਸਿੰਘ ਦੇ ਪੁੱਤਰ, ਤਰਲੇ ਮੈਂ ਕਰਦੀ ਪੁੱਲ ਨਾ ਅੱਗ ਚ ਪਾਵੀ, ਆਖਿਆ ਸੋਭੀ ਨੇ ਇਹ ਮੋਹਰਾ ਨਾ ਖਾਵੀ, ਆਖਿਆ ਸੋਭੀ ਨੇ ਇਹ ਨਾ ਕੈਰ ਕਮਾਵੀ, ਆਖਿਆ ਸੋਭੀ ਨੇ। ਇਹ ਘਰ ਤੇਰੇ ਜੇ ਦਾਤੇ ਕੱਲੇ ਟਹਿਲ ਕਮਾ ਲੈ ਰੱਜ ਕੇ, ਉਹ ਘਰ ਤੇਰੇ ਜੇ ਦਾਤੇ ਕੱਲੇ ਟਹਿਲ ਕਮਾ ਲੈ ਰੱਜ ਕੇ, ਇਹ ਕਲਗੀ ਧਰ ਦੀ ਸੇਵਾ ਕਰ ਲੈ ਰੀਜਾਂ ਲਾ ਲੈ ਰੱਜ ਕੇ, ਉਹ ਕਲਗੀ ਧਰ ਦੀ ਸੇਵਾ ਕਰ ਲੈ ਰੀਜਾਂ ਲਾ ਲੈ ਰੱਜ ਕੇ, ਇਹ 8 ਮਹੀਨੇ ਦੀਆਂ ਭੁੱਖਾਂ ਕਟੀਆਂ ਰਸਦ ਛਕਾ ਲੈ ਰੱਜ ਕੇ, ਉਹ 8 ਮਹੀਨੇ ਦੀਆਂ ਭੁੱਖਾਂ ਕਟੀਆਂ ਰਸਦ ਛਕਾ ਲੈ ਰੱਜ ਕੇ, ਇਹ ਕਲਗੀ ਧਰ ਨਾ ਮਸਾਂ ਬਣੀ ਐ ਗੱਲ ਨਾ ਕਿਤੇ ਗਵਾਵੀਂ, ਆਖਿਆ ਸੋਭੀ ਨੇ ਏ ਮੋਹਰਾ ਨਾ ਖਾਵੀ, ਆਖਿਆ ਸੋਭੀ ਨੇ ਏ ਨਾ ਕੈਰ ਕਮਾਵੀ, ਆਖਿਆ ਸੋਭੀ ਨੇ। ਉਹ ਜੇ ਤਕਲੇ ਬੰਸੀ ਵਾਲਾ ਇਹਨਾਂ ਨੂੰ ਯਾਰ ਬਣਾ ਲੈ, ਉਹ ਜੇ ਤਕਲੇ ਵੇ ਬੰਸੀ ਵਾਲਾ ਇਹਨਾਂ ਨੂੰ ਯਾਰ ਬਣਾ ਲੈ, ਉਹ ਕੋਲ ਬੈਠ ਕੇ ਨਾਲ ਇਹਨਾਂ ਦੇ ਇੱਕ ਵਿਚਾਰ ਬਣਾ ਲੈ, ਕੋਲ ਬੈਠ ਕੇ ਨਾਲ ਇਹਨਾਂ ਦੇ ਇੱਕ ਵਿਚਾਰ ਬਣਾ ਲੈ, ਜੇ ਭਾਰਤ ਮਾਤਾ ਵੇਖ ਲਵੇ ਤਾਂ ਗਲ ਦਾ ਹਾਰ ਬਣਾ ਲੈ, ਭਾਰਤ ਮਾਤਾ ਵੇਖ ਲਵੇ ਤਾਂ ਗਲ ਦਾ ਹਾਰ ਬਣਾ ਲੈ, ਜੋ ਦੀ ਪੱਗ ਉੱਤੇ ਕਾਲਖ ਨਾ ਛਿੜਕਾਵੀ, ਆਖਿਆ ਸੋਭੀ ਨੇ ਇਹ ਮੋਹਰਾ ਨਾ ਖਾਵੀ, ਆਖਿਆ ਸੋਭੀ ਨੇ ਏ ਨਾ ਕੈਰ ਕਮਾਵੀ, ਆਖਿਆ ਸੋਭੀ ਨੇ। ਓ ਵੇਖ ਵੇ ਬੇਟਾ ਕਿਵੇਂ ਲੇਟੇ ਨਾਥ ਕਿਵੇਂ ਥੱਕੇ, ਓ ਵੇਖ ਵੇ ਬੇਟਾ ਕਿਵੇਂ ਲੇਟੇ ਨਾਥ ਕਿਵੇਂ ਥੱਕੇ, ਦੁਨੀਆ ਵਾਲੇ ਬਾਲਕ ਸਮਝਣ ਪਰ ਅਕਲ ਦੇ ਪੱਕੇ, ਓ ਦੁਨੀਆ ਵਾਲੇ ਬਾਲਕ
ਸਮਝਣ ਪਾਏ ਅਕਲ ਦੇ ਪੱਕੇ। ਵੇ ਮੈਂ ਚਾਹੁੰਦੀ ਉਹ ਅੱਖ ਨਿਕਲ ਜਾਏ ਜੋ ਇਹਨਾਂ ਵੱਲ ਤੱਕੇ। ਉਹ ਮੈਂ ਚਾਹੁੰਦੀ ਉਹ ਅੱਖ ਨਿਕਲ ਜਾਏ ਜੋ ਇਹਨਾਂ ਵੱਲ ਤੱਕੇ। ਚੰਗਾ ਬਣਿਆ ਰੋ ਮੰਦੇ ਨਾ ਲੇਖ ਲਿਖਾਵੀ ਆਖਿਆ ਸੋਭੀ ਨੇ, ਇਹ ਨਾ ਮੋਰਾ ਖਾਵੀ ਆਖਿਆ ਸੋਭੀ ਨੇ, ਇਹ ਨਾ ਕੈਰ ਕਮਾਵੀ ਆਖਿਆ ਸੋਭੀ ਨੇ। ਇਹ ਜਿਦ ਕਿਉਂ ਕਰਦੇ ਗੰਗਾ ਰਾਮਾ ਨੀਤ ਕਿਉਂ ਕਰਦੇ ਮਾੜੀ। ਉਹ ਜਿਦ ਕਿਉਂ ਕਰਦੇ ਗੰਗਾ ਰਾਮਾ ਨੀਤ ਕਿਉਂ ਕਰਦੇ ਮਾੜੀ। ਇਹ ਤਲਬਾਂ ਦੇ ਕਲਗੀ ਤਰਨੇ ਤੇਰੀ ਗੁੱਡੀ ਚਾੜੀ। ਉਹ ਤਲਬਾਂ ਦੇ ਕਲਗੀ ਤਰਨੇ ਤੇਰੀ ਗੁੱਡੀ ਚਾੜੀ। ਇਹ ਗੁੱਡੀ ਮਾਂ ਦੇ ਆਖੇ ਲੱਗ ਜਾ ਕੰਡੇ ਨਾ ਬੀਜ ਅਗਾੜੀ। ਉਹ ਗੁੱਡੜੀ ਮਾਂ ਦੇ ਆਖੇ ਲੱਗ ਜਾ ਕੰਡੇ ਨਾ ਬੀਜ ਉਗਾੜੀ। ਸਵਰਗੀ ਵਸਦੇ ਹਾਂ ਨਰਕ ਨਾ ਕਿਤੇ ਵਖਾਵੀ ਆਖਿਆ ਸੋਭੀ ਨੇ, ਇਹ ਮੋਰਾ ਰਾਖਾਵੀ ਆਖਿਆ ਸੋਭੀ ਨੇ, ਇਹ ਨਾ ਪੈਰ ਕਮਾਵੀ ਆਖਿਆ ਸੋਭੀ ਨੇ। ਇਹ ਖਬਰੇ ਪੇਰ ਮਿਲੇ ਨਾ ਵੇਲਾ ਹੋ ਗਏ ਮੇਲ ਸੰਜੋਗੀ। ਉਹ ਖਬਰੇ ਪੇਰ ਮਿਲੇ ਨਾ ਵੇਲਾ ਹੋ ਗਏ ਮੇਲ ਸੰਜੋਗੀ। ਇਹ ਜਿਉਣ ਖੁਸ਼ੀ ਦਾ ਜਿਉ ਨਹੀਂ ਸਕਦੇ ਮਾਇਆ ਤਾਰੀ ਰੋਗੀ। ਉਹ ਜਿਉਣ ਖੁਸ਼ੀ ਦਾ ਜਿਉ ਨਹੀਂ ਸਕਦੇ ਮਾਇਆ ਤਾਰੀ ਰੋਗੀ। ਇਹ ਲਾਲਚ ਦੀ ਪੱਟੀ ਨਹੀਂ ਪੜਦੇ ਪੂਰਨ ਪੂਰੇ ਜੋਗੀ। ਉਹ ਲਾਲਚ ਦੀ ਪੱਟੀ ਨਹੀਂ ਪੜਦੇ ਪੂਰਨ ਪੂਰੇ ਜੋਗੀ। ਗੁਰਮੁਖ ਬਣਿਆ ਰੋ ਧਰਮ ਦੀ ਕੰਧ ਨਾ ਟਾਵੀ ਆਖਿਆ ਸੋਭੀ ਨੇ, ਇਹ ਨਾ ਮੋਰਾ ਖਾਵੀ ਆਖਿਆ ਸੋਭੀ ਨੇ, ਇਹ ਨਾ ਕੈਰ ਕਮਾਵੀ ਆਖਿਆ ਸੋਭੀ ਨੇ। ਗੱਲਾਂ ਬੜੀਆਂ ਚੰਗੀਆਂ ਸਨ ਪਰ ਇਹ ਗੰਗੂ ਦੇ ਮਾਫਕ ਨਹੀਂ ਆਈਆਂ। ਸਿਆਣੇ ਕਹਿੰਦੇ ਨੇ ਇੱਕ ਅੰਬਰ ਵਿੱਚੋਂ ਸਵਾਤੀ ਬੂੰਦ ਡਿੱਗਦੀ ਹੈ, ਬਾਰਿਸ਼ ਸ਼ੁਰੂ ਹੋਣ ਤੋਂ ਪਹਿਲੀ ਜਿਹੜੀ ਬੂੰਦ ਹੈ ਉਹਨੂੰ ਅੰਬਰ ਬੂੰਦ ਵਿਦਵਾਨ ਲੋਕਾਂ ਨੇ ਲਿਖਿਆ। ਕਹਿੰਦੇ ਨੇ ਜੇ ਉਹ ਅੰਬਰ ਬੂੰਦ ਪਹਿਲੀ ਸਵਾਤੀ ਬੂੰਦ ਕੇਲੇ ਦੇ ਕਰੂੰਬਲ ਵਿੱਚ ਪੈ ਜਾਏ, ਮੁਸ਼ਕ ਕਪੂਰ ਪੈਦਾ ਹੁੰਦਾ ਕੇਲੇ ਦੇ ਕਰੂੰਬਲ ਵਿੱਚ, ਜਿਹੜਾ ਦਵਾਈਆਂ 'ਚ ਪੈਂਦਾ ਅੱਡ ਰਹੇ ਉੱਡ ਜਾਂਦਾ, ਉਹਨੂੰ ਕਾਲੀਆਂ ਮਿਰਚਾਂ 'ਚ ਰਲਾ ਕੇ ਰੱਖਣਾ ਪੈਂਦਾ। ਇਹ ਸਵਾਤੀ ਬੂੰਦ ਜੇ ਸੱਪ ਦੇ ਸਿਰ ਵਿੱਚ ਪੈ ਜਾਏ ਉਹ ਮਣੀ ਸਹੇੜਦਾ, ਉਹਦੇ ਸਿਰ ਵਿੱਚ ਮਣੀ ਪੈਦਾ ਹੋ ਜਾਂਦੀ ਹੈ। ਰਾਤ ਹਨੇਰੇ ਵਿੱਚ ਉਹ ਸੱਪ ਤੁਰਿਆ ਫਿਰਦਾ ਹੋਵੇ ਅਤੇ ਦੀਵੇ ਦੀ ਤਰ੍ਹਾਂ ਮਣੀ ਜਗਦੀ ਲੋਕ ਵੇਖਦੇ ਨੇ। ਇਹੀ ਸਵਾਤੀ ਬੂੰਦ ਜੇ ਬੰਦੇ ਦੇ ਸਿਰ ਵਿੱਚ ਪੈ ਜਾਏ ਇਹਦਾ ਭਾਗ ਵੱਧ ਜਾਂਦਾ, ਇਹਦੀ ਕਿਸਮਤ ਬਦਲ ਜਾਂਦੀ ਹੈ, ਇਹਦੇ ਕਈ ਰੋਗ ਕੱਟੇ ਜਾਂਦੇ ਨੇ। ਇਹ ਸਵਾਤੀ ਬੂੰਦ ਜੇ ਪਵੇ ਪਪੀਏ ਦੇ ਸਿਰ ਵਿੱਚ ਉਹ 6 ਮਹੀਨੇ ਮੁੜ ਕੇ ਪਾਣੀ ਨਹੀਂ ਪੀਂਦਾ, ਉਹਦੀ ਤੇਹ ਮਿਟ ਜਾਂਦੀ ਹੈ। ਪਰ ਖੁਦਾ ਨਖਾਸਤਾ ਇਹੀ ਸਵਾਤੀ ਬੂੰਦ ਜੇ ਕਿਤੇ ਗਿੱਦੜ ਦੇ ਸਿਰ ਵਿੱਚ ਪੈ ਜਾਏ ਉਹਦੇ ਮਾਫਕ ਨਹੀਂ ਉਹ ਹਲਕਾ ਹੋ ਜਾਂਦਾ। ਵਿਦਵਾਨਾਂ ਦੀ ਗੱਲ, ਵਿਦਵਾਨਾਂ ਦੀ ਕਥਾ, ਵਿਦਵਾਨਾਂ ਦੀ ਸਿੱਖਿਆ ਮਾੜੇ ਬੰਦਿਆਂ ਦੇ ਮਾਫਕ ਨਹੀਂ, ਗੰਗੂ ਦੇ ਮਾਫਕ ਨਹੀਂ ਗੱਲ। ਕਹਿੰਦਾ ਮਾਂ ਜੇ ਇਹਨਾਂ ਦੇ ਖਾਣੇ 'ਚ ਜ਼ਹਿਰ ਨਹੀਂ ਪਾਉਣਾ ਤਾਂ ਫਿਰ ਮੈਂ ਜ਼ਹਿਰ ਖਾ ਕੇ ਮਰ ਜਾਂ। ਗੰਗੂ ਦੀ ਮਾਂ ਨੇ ਆਖਿਆ ਨਹੀਂ ਬੇਟਾ ਤੂੰ ਵੀ ਜ਼ਹਿਰ ਨਾ ਖਾ, ਮੈਂ ਤੈਨੂੰ ਇੱਕ ਵੱਤਰ ਦੱਸਦੀ ਹਾਂ, ਧਨ ਤੇਰੇ ਕਾਬੂ ਆ ਜਾਏਗਾ। ਇਹਨਾਂ ਵਿਚਾਰਿਆਂ ਕੀ ਕਹਿਣਾ, ਸੌਂ ਲੈਣ ਦੇ, ਪ੍ਰਸ਼ਾਦਾ ਛੱਕ ਕੇ ਸੌਂ ਜਾਣਗੇ, ਧਨ ਚੁੱਕ ਲਈ, ਇਹਨਾਂ ਤੈਨੂੰ ਕੁਝ ਨਹੀਂ ਕਹਿਣਾ, ਗਰੀਬ ਨੇ ਇਸ ਵੇਲੇ ਨਤਾਣੇ ਨੇ ਨਮਾਣੇ ਨੇ। ਗੰਗੂ ਇਹ ਗੱਲ ਮੰਨ ਗਿਆ। ਮਾਤਾ ਜੀ ਬਿਸਤਰੇ 'ਤੇ ਲੇਟੇ ਹੋਏ ਨੇ, ਸਾਹਿਬਜ਼ਾਦੇ ਬੈਠੇ ਹੋਏ ਨੇ, ਮਾਤਾ ਜੀ ਕਈ ਗੱਲਾਂ ਕਰ ਕਰਕੇ ਸੂਰਮਿਆਂ ਦੀਆਂ ਕਥਾਵਾਂ, ਸ਼ਹੀਦਾਂ ਦੀਆਂ ਕਥਾਵਾਂ, ਭਗਤਾਂ ਦੀਆਂ ਕਥਾਵਾਂ ਸੁਣਾ ਰਹੀ ਹੈ। ਗੰਗੂ ਕੋਲ ਬੈਠਾ ਹੈ, ਆਂਦਾ ਮਾਤਾ ਜੀ ਹੁਣ ਸੌਂ ਜਾਓ, ਇਹਨੂੰ ਤਾਂ ਕਾਹਲੀ ਹੈ ਵੀ ਕਦੋਂ ਸੌਣ ਅਤੇ ਕਦੋਂ ਮੈਂ ਧਨ ਦੀ ਖੁਰਜੀ ਚੁੱਕਾਂ। ਮਾਤਾ ਜੀ ਲੇਟ ਗਏ ਨੇ, ਸੁੱਤੇ ਨਹੀਂ, ਜਾਗੋ ਮੀਟੇ ਨੇ, ਸਾਹਿਬਜ਼ਾਦੇ ਸੌਂ ਗਏ ਨੇ, ਗੰਗੂ ਨੇ ਧਨ ਦੀ ਖੁਰਜੀ ਚੁੱਕ ਲਈ ਹੈ। ਖੜਾਕ ਹੋਇਆ, ਮਾਤਾ ਜੀ ਉੱਠੇ ਨੇ, ਕਹਿੰਦੀ ਗੰਗਿਆ ਚੰਗਾ ਕੀਤਾ ਸਾਂਭ ਲੈ, ਕੋਈ ਚੋਰ ਨਾ ਲੱਗੇ। ਗੰਗੂਆਂ ਦਾ ਇਹਦਾ ਮਤਲਬ ਮੈਂ ਚੋਰ ਹਾਂ, ਕੋਠੇ ਚੜ ਕੇ ਰੌਲਾ ਪਾ ਦਿੱਤਾ, ਲੋਕੋ ਚੋਰ ਹੋਏ, ਲੋਕੋ ਚੋਰ ਹੋਏ, ਮੇਰਾ ਧਨ ਲੁੱਟ ਕੇ ਲੈ ਗਏ, ਲੋਕੋ ਚੋਰ ਹੋਏ। ਮਾਤਾ ਨੇ ਆਖਿਆ ਗੰਗਿਆ ਇੱਦਾਂ ਨਾ ਕਰ, ਚੋਰ ਕੋਈ ਨਹੀਂ ਆਇਆ, ਧਨ ਦੀ ਲੋੜ ਆ ਤਾਂ ਸਾਂਭ ਲਾ, ਮੈਂ ਆਪਣੇ ਪੁੱਤਰ ਨੂੰ ਕਹਿ ਕੇ ਧਨ ਹੋਰ ਦਵਾ ਦਿਆਂਗੀ। ਨਹੀਂ ਮੰਨਿਆ ਗੰਗੂ, ਨਿਕਲਿਆ ਆਪਣੇ ਘਰੋਂ, ਮਰੰਡੇ ਥਾਣੇ ਪਹੁੰਚ ਗਿਆ, ਥਾਣੇ ਇਤਲਾਹ ਦਿੱਤੀ ਹੈ, ਕਹਿੰਦਾ ਸਰਕਾਰ ਦੇ ਬਾਗੀ
ਗੁਰੂ ਗੋਬਿੰਦ ਸਿੰਘ ਦੇ ਬੇਟੇ, ਗੁਰੂ ਗੋਬਿੰਦ ਸਿੰਘ ਦੀ ਮਾਂ ਮੇਰੇ ਘਰ ਹੈ, ਆਓ ਗ੍ਰਿਫਤਾਰ ਕਰੋ, ਤੁਹਾਨੂੰ ਇਨਾਮ ਮਿਲਣਗੇ। ਜਾਨੀ ਖਾਂ ਅਤੇ ਮਾਨੀ ਖਾਂ ਦੋ ਥਾਣੇਦਾਰ ਆਏ ਨੇ, ਇਹਨਾਂ ਗੰਗੂ ਦਾ ਬੂਹਾ ਖਿਲਾ ਕੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ। ਮਾਤਾ ਜੀ ਕਹਿੰਦੇ, ਗੰਗਿਆ ਜਿਸ ਮਾਇਆ ਲਈ ਕਹਿਰ ਕੀਤਾ ਸੀ, ਯਾਦ ਰੱਖ ਇਹ ਸੱਪਣੀ ਬਣ ਕੇ ਤੈਨੂੰ ਡੰਗ ਜਾਏਗੀ। ਉਸ ਵੇਲੇ ਦਾ ਥਾਣੇਦਾਰ ਜਿਹੜਾ ਜਾਨੀ ਖਾਂ, ਉਹਨੇ ਆਪਣੀ ਡੈਰੀ ਵਿੱਚ ਇਹ ਗੱਲ ਨੋਟ ਕੀਤੀ ਹੈ ਕਿ ਗੰਗੂ ਨੇ ਮਾਇਆ ਦੇ ਲਾਲਚ ਵਿੱਚ ਆ ਕੇ ਗੁਰੂ ਕੇ ਸਾਹਿਬਜ਼ਾਦੇ ਫੜਾਏ ਨੇ, ਗੁਰੂ ਕੀ ਮਾਤਾ ਗ੍ਰਿਫਤਾਰ ਕਰਾਈ ਹੈ। ਉਹਨੇ ਡੈਰੀ ਵਿੱਚ ਇਹ ਗੱਲ ਨੋਟ ਕਰ ਲਈ ਹੈ, ਸਾਹਿਬਜ਼ਾਦੇ ਗ੍ਰਿਫਤਾਰ ਹੋ ਗਏ। ਆਣ ਕੇ ਸਰਹੰਦ ਦੇ ਠੰਡੇ ਬੁਰਜ ਵਿੱਚ ਪੁਲਿਸ ਨੇ ਇਹਨਾਂ ਨੂੰ ਬੰਦ ਕਰ ਦਿੱਤਾ। ਕਹਿੰਦੇ ਨੇ, ਪਹਿਲੀ ਰਾਤ ਬਰਾਂਡੇ ਦੇ ਠਾਣੇ ਕੱਟੀਏ ਨਾ, ਮਾਤਾ ਗੁਜਰੀ ਜੀ ਔਰ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਠਰੂ ਠਰੂ ਕਰਦੇ ਨੇ। ਅੱਤ ਦੀ ਸਰਦੀ ਹੈ, ਕੋਈ ਭਾਰਾ ਲੀੜਾ ਨਹੀਂ, ਗਰਮ ਲੀੜਾ ਨਹੀਂ, ਰਾਤ ਬੜੀਆਂ ਮੁਸ਼ਕਲਾਂ ਨਾਲ ਕੱਟੀ ਹੈ, ਸੁਬਾਹ ਹੋਈ ਹੈ। ਸੂਬਾ ਵਜੀਦ ਖਾਂ ਦੀ ਕਚਹਿਰੀ ਲੱਗੀ ਹੈ, ਕਹਿੰਦਾ ਲਿਆਓ ਭਾਈ ਗੁਰੂ ਕਿਆਂ ਪੁੱਤਰਾਂ ਨੂੰ, ਲਿਆਓ ਗੁਰੂ ਕੀ ਮਾਤਾ ਨੂੰ, ਉਹਨਾਂ ਨਾਲ ਗੱਲ ਕਰੀਏ। ਸੋਚਦਾ ਸੀ ਵਜੀਦ ਖਾਂ, ਹੁਣ ਮੈਂ ਬਦਲੇ ਲੈ ਲਵਾਂਗਾ, ਜਿਹੜੇ ਬੰਦੇ ਸਾਡੇ ਮਾਰੇ ਨੇ ਇਹਨਾਂ ਦੇ ਪਿਤਾ ਨੇ, ਉਹਦੇ ਵਜਾਨੇ 'ਚ ਇਹਨਾਂ ਕੋਲੋਂ ਬਦਲੇ ਲਵਾਂਗਾ। ਸਾਹਿਬਜ਼ਾਦਿਆਂ ਨੂੰ ਲਿਆਓ ਪੇਸ਼ ਕਰੋ। ਸਾਹਿਬਜ਼ਾਦਿਆਂ ਨੂੰ ਪੇਸ਼ ਕਰਨ ਲਈ, ਲੈਣ ਲਈ ਜਦੋਂ ਆਏ ਨੇ ਸਿਪਾਹੀ, ਇਹਨਾਂ ਆਖਿਆ, ਮਾਂ ਜੀ ਦਰਵਾਜ਼ਾ ਖੋਲ੍ਹੋ, ਬੱਚਿਆਂ ਨੂੰ ਤਿਆਰ ਕਰੋ, ਸੂਬਾ ਵਜੀਦ ਖਾਂ ਕਚਹਿਰੀ 'ਚ ਯਾਦ ਕਰਦਾ ਹੈ। ਮਾਤਾ ਗੁਜਰੀ ਜੀ ਪਿਆਰ ਵਿੱਚ ਆ ਕੇ ਆਪਣੇ ਬੱਚਿਆਂ ਨੂੰ ਪੋਤਿਆਂ ਨੂੰ ਟੁੰਬ ਕੇ ਜਗਾਉਂਦੀ, ਬੇਟਿਓ ਉੱਠੋ, ਪਤਾ ਤੁਸੀਂ ਕਿਹਦੇ ਪੁੱਤਰ ਹੋ ਜਿਸ ਨੇ ਸਾਰੀ ਉਮਰ 'ਚ ਕਿਸੇ ਦੀ ਈਨ ਨਹੀਂ ਮੰਨੀ, ਪਤਾ ਤੁਸੀਂ ਕਿਹਦੇ ਪੁੱਤ ਹੋ ਜਿਨ ਸਾਰੇ ਹਿੰਦੁਸਤਾਨ ਦੀ ਮੁਸ਼ਕਲ ਨੂੰ ਆਪਣੇ ਸਿਰ 'ਤੇ ਲਿਆ, ਤੁਸੀਂ ਉਹਦੇ ਪਰ ਪੋਤੇ ਹੋ ਜਿਨ ਸਰੀਰ 'ਤੇ ਤਿਆਗਣਾ ਮੰਨਿਆ ਪਰ ਕਿਸੇ ਬੈਰੀ ਦੀ ਈਨ ਵਿੱਚ ਨਹੀਂ ਆਏ। ਜਾਗੋ ਮੇਰੇ ਲਾਲ ਦਿਓ ਲਾਲੋ, ਉੱਠੋ ਚੱਲੋ, ਸੂਬੇ ਦੀ ਕਚਹਿਰੀ ਵਿੱਚ ਵੇਖਿਓ, ਕਿਤੇ ਘਾਬਰ ਨਾ ਜਾਇਓ। ਗੁਜਰੀ ਮਾਂ ਆਪਣੇ ਪੋਤਰਿਆਂ ਨੂੰ ਜਗਾ ਕੇ ਤਿਆਰ ਕਰਨ ਲਈ ਜਿਵੇਂ ਕਹਿ ਰਹੀ ਹੈ, ਉਸ ਵੇਲੇ ਦਾ ਸੀਨ ਕਵੀਸ਼ਰ ਦੀ ਕਲਮ ਨੇ ਐਵੇਂ ਬਿਆਨ ਕੀਤਾ ਹੈ ਜੀ, ਸੁਣੀਏ। ਸੁਬਾਹ ਵੇਲੇ ਮਾਤਾ ਜੀ ਜਗਾਵੇ ਪੋਤਿਆਂ ਨੂੰ, ਸਿੱਖੀ ਦੀ ਮਹਾਰਨੀ ਸਿਖਾਵੇ ਪੋਤਿਆਂ ਨੂੰ। ਉਹ ਸਦਰਾਂ ਚ ਲੰਘੇ ਸੱਤ ਸਾਲ ਦੁੱਲਿਓ, ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਸੁਬਾਹ ਵੇਲੇ ਮਾਤਾ ਜੀ ਜਗਾਵੇ ਪੋਤਿਆਂ ਨੂੰ, ਸਿੱਖੀ ਦੀ ਮਹਾਰਨੀ ਸਿਖਾਵੇ ਪੋਤਿਆਂ ਨੂੰ। ਉਹ ਸਦਰਾਂ ਚ ਲੰਘੇ ਸੱਤ ਸਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਪੁਰਨ ਵਰੋਧੀ ਨਾ ਧਰਮ ਹਾਰਿਓ, ਹੋਣੀ ਕਹਿਤਾ ਜ਼ਿੰਦਗੀ ਦੀ ਭੇਟਾ ਤਾਰਿਓ। ਧਰਮ ਦੀ ਬਣਾਉਣੀ ਜਾਨ ਢਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਜਿਹੜੇ ਪਿੱਛੇ ਸੱਚ ਦੇ ਕਸ਼ਟ ਸਹਿਣਗੇ, ਦੁਨੀਆਂ ਤੇ ਉਹਨਾਂ ਦੇ ਨਿਸ਼ਾਨ ਰਹਿਣਗੇ। ਕੱਲ ਨਾ ਜਾਓਗੇ ਜਿਹੜੀ ਕਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਖਤਾ ਖਾਵੋ ਵਕ ਤੋਂ ਜੇ ਲੇਟ ਹੋਵੋਗੇ, ਪੂਜੇ ਜਾਓ ਜੇ ਵੈਰੀਆਂ ਦੀ ਭੇਟ ਹੋਵੋਗੇ। ਪੂਰੇ ਤੁਹਾਨੂੰ ਕੀਦੀ ਹੈ ਮਜਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਤੁਸੀਂ ਲਾਲ ਲਾਲ, ਤੁਸੀਂ ਲਾਲ ਲਾਲ ਜੇ ਗੁਰੂ ਗੋਬਿੰਦ ਦੇ, ਜੀਰੇ ਪਿਤਾ ਰਾਖੇ ਦੁੱਖ ਯਾਰ ਹਿੰਦ ਦੇ। ਮਾਤਾ ਨੇ ਨਹੀਂ ਹੋਣਾ ਤੁਹਾਡੇ ਨਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਬੰਦ ਕਰ ਦੇਣ ਵੈਰੀ ਛੁਰੀ ਸ਼ਰਾ ਦੀ, ਜਾਵੇ ਜੇ ਬਦਲ ਨਿਗਾਹ ਪੂਰੀ ਸ਼ਰਾ ਦੀ। ਉਹ ਸਾਰਿਆਂ ਨੂੰ ਮਾਰ ਬੈਗਾ ਕਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਉਹ ਕਦੋਂ ਛੋਟੇ ਅਕਲੋ, ਕਦੋਂ ਛੋਟੇ ਅਕਲੋ ਜਵਾਨ ਬੇਟਿਓ, ਡੋਲ ਜਾਏ ਨਾ ਜਿਮੀ ਆਸਮਾਨ ਬੇਟਿਓ। ਕਾਇਮ ਕਰੋ ਜੱਗ ਤੇ ਮਿਸਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਹਸ ਮੌਤ ਵਾਰੋ ਜ਼ਿੰਦਗੀ ਦੀ ਬੂਟੀ ਨੂੰ, ਯਾਦ ਰੱਖੋ ਪੀਂਗ ਵੱਡਿਆਂ ਦੀ ਝੂਟੀ ਨੂੰ। ਉਹ ਕੂੜ ਗੱਲਾਂ ਕਰਦੇ ਕੰਗਾਲ ਦੁੱਲਿਓ, ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ। ਤੁਹਾਡੀ
ਜਿੱਤ ਦੁਨੀਆ ਦੇ ਹਾਈ ਕੋਰਟ ਚ ਰਾਜਿਆਂ ਤੋਂ ਵੱਧ ਜ਼ੋਰ ਤੁਹਾਡੀ ਵੋਟ ਚ ਜਿੱਤ ਦੇ ਨੇ ਕੂੜ ਦੇ ਦਲਾਲ ਦੁੱਲੇ ਹੋਵੇ ਜਾਗੋ ਮੇਰੇ ਲਾਲ ਦੇ ਉਹ ਲਾਲ ਦੁੱਲੇ ਉਹ ਚੱਲੋ ਬੇਟਾ ਜਾਣਾ ਚੱਲੋ ਬੇਟਾ ਜਾਣਾ ਜੇ ਕਚਹਿਰੀ ਸੂਬੇ ਦੀ ਡਰਿਓ ਨਾ ਵੇਖ ਅੱਖ ਗਹਿਰੀ ਸੂਬੇ ਦੀ ਉਹ ਜੋਗੀ ਸੱਚ ਹੋਣਾ ਏ ਬਹਾਲ ਦੁੱਲਿਓ ਵੇ ਜਾਗੋ ਮੇਰੇ ਲਾਲ ਦਿਓ ਲਾਲ ਦੁੱਲਿਓ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਹੱਥੀਂ ਦਸਤਾਰੇ ਸਜਾ ਕੇ ਪਿਆਰ ਕਰਕੇ ਜੱਫੀ ਪਾ ਕੇ ਮੱਥਾ ਚੁੰਮ ਕੇ ਮਾਤਾ ਜੀ ਨੇ ਲਾਡਲੇ ਪੋਤਰੇ ਸਿਪਾਹੀਆਂ ਦੇ ਅੱਗੇ ਲਾ ਦਿੱਤੇ ਨੇ। ਸਿਪਾਹੀ ਲਈ ਆਉਂਦੇ ਨੇ ਸਾਹਿਬਜ਼ਾਦਿਆਂ ਨੂੰ ਅਤੇ ਸਮਝਾਉਂਦੇ ਆ ਰਹੇ ਨੇ, ਕਾਕਾ ਇਸ ਸੂਬੇ ਦਾ ਸੁਭਾਅ ਬੜਾ ਕਰੜਾ ਹੈ, ਇਹ ਸੂਬਾ ਸਾਹਿਬ ਬੜਾ ਗੁੱਸੇਖੋਰ ਆਦਮੀ ਹੈ, ਜੇ ਤਾਂ ਇਹਦੀ ਗੱਲ ਮੰਨ ਲਓਗੇ ਫਿਰ ਤੁਹਾਨੂੰ ਸੁੱਖ ਮਿਲਣਗੇ ਅਤੇ ਜੇ ਗੱਲ ਅਦੂਲ ਦਿਓਗੇ ਫਿਰ ਸੁੱਖ ਜਾਂਦੇ ਰਹਿਣਗੇ। ਲੈ ਕੇ ਉਸ ਬੁਰਜ 'ਚੋਂ ਸੂਬੇ ਦੀ ਕਚਹਿਰੀ ਤੱਕ ਆਉਂਦਿਆਂ ਇਹਨਾਂ ਸਿਪਾਹੀਆਂ ਨੇ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਸਾਹਿਬਜ਼ਾਦੇ ਸੂਬੇ ਦੀ ਗੱਲ ਮੰਨ ਲੈਣ। ਜਦੋਂ ਸੂਬੇ ਦੇ ਪੇਸ਼ ਹੋਣ ਲਈ ਸਾਹਿਬਜ਼ਾਦੇ ਆਏ ਨੇ, ਇਤਿਹਾਸਕਾਰ ਕੁਝ ਕਹਿੰਦੇ ਨੇ ਇੱਕ ਕੰਧ ਬਣਾਈ ਹੈ, ਉਹਦੇ ਵਿੱਚ ਇੱਕ ਬਾਰੀ ਰੱਖੀ ਹੈ ਕਚਹਿਰੀ ਤੋਂ ਪਹਿਲਾਂ, ਭਈ ਇਹ ਬਾਰੀ ਵੱਜਦੀ ਜਦੋਂ ਸਿਰ ਝੁਕਾ ਕੇ ਲੰਘਣਗੇ ਅਸੀਂ ਕਹਿ ਦਿਆਂਗੇ ਬੱਲੇ ਬੱਲੇ। ਸਾਹਿਬਜ਼ਾਦੇ ਸੂਬਾ ਸਾਹਿਬ ਨੂੰ ਨਮਸਕਾਰ ਕਰ ਰਹੇ ਨੇ, ਸੂਬਾ ਸਾਹਿਬ ਨੂੰ ਸਲਾਮ ਕਰ ਰਹੇ ਨੇ। ਜਦੋਂ ਉਸ ਬਾਰੀ ਦੇ ਅੱਗੇ ਦੋਵੇਂ ਸਾਹਿਬਜ਼ਾਦੇ ਆਏ, ਵੱਡੇ ਨੇ ਛੋਟੇ ਵੱਲ ਵੇਖਿਆ, ਛੋਟੇ ਨੇ ਵੱਡੇ ਵੱਲ ਵੇਖਿਆ, ਛੋਟੇ ਨੇ ਇਸ਼ਾਰਾ ਕੀਤਾ ਭਾਉ ਜੀ ਹੁਣ ਕੀ ਬਣੇਗਾ, ਉਹਨੇ ਆਖਿਆ ਮੈਂ ਸਕੀਮ ਬਣਾ ਲਈ ਹੈ, ਆਹ ਜਿਵੇਂ ਮੈਂ ਕਰਦਾ ਉਸ ਤਰ੍ਹਾਂ ਤੂੰ ਕਰਨਾ ਹੈ। ਜਦੋਂ ਬਾਰੀ ਲੰਘਣ ਲਈ ਸਾਹਿਬਜ਼ਾਦੇ ਨੇ ਉੱਪਰਲਾ ਪਾਸਾ ਫੜ ਕੇ ਬਾਰੀ ਦਾ ਪੈਰ ਪਹਿਲਾਂ ਸੂਬੇ ਦੀ ਕਚਹਿਰੀ ਵੱਲ ਨੂੰ ਕੱਢੇ, ਇਸੇ ਤਰ੍ਹਾਂ ਦੂਜੇ ਨੇ ਪਹਿਲਾਂ ਪੈਰ ਕਚਹਿਰੀ ਵੱਲ ਨੂੰ ਕੱਢੇ ਨੇ, ਫਿਰ ਬਾਰੀ ਥਾਣੀ ਆਪ ਲੰਘੇ ਨੇ। ਜਾ ਕੇ ਕਚਹਿਰੀ ਵਿੱਚ ਦੋਹਾਂ ਸਾਹਿਬਜ਼ਾਦਿਆਂ ਨੇ ਜੋੜ ਕੇ ਹੱਥ ਆਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੂਬਾ ਵਜੀਦ ਖਾਂ ਕਹਿੰਦਾ ਬੱਲੇ ਹੋਏ ਗੁਰੂ ਦਿਓ ਪੁੱਤਰੋ, ਬੱਲੇ ਹੋਏ ਗੁਰੂ ਦਿਓ ਲਾਡਲਿਓ, ਜਿਹੋ ਜਿਹਾ ਪਿਓ ਆ ਉਹੋ ਜਿਹੇ ਪੁੱਤ ਨੇ, ਬੜੇ ਬਹਾਦਰ ਹੋ ਕਾਕਾ, ਤੁਸੀਂ ਬੜੇ ਚੰਗੇ ਹੋ, ਤੁਹਾਡਾ ਸੁਭਾਅ ਬੜਾ ਚੰਗਾ, ਸਿਆਣੇ ਹੋ, ਜੋ ਕੋਈ ਤੁਹਾਡੀ ਮਾਂ ਨੇ ਸਮਝਾਇਆ ਨਾ ਤੁਸੀਂ ਉਹ ਗੱਲ ਕਰ ਰਹੇ ਹੋ, ਪਰ ਕਾਕਾ ਤੁਹਾਨੂੰ ਪਤਾ ਹੈ ਕਿ ਅਸਾਂ ਦਾ ਰਾਜ ਹੈ, ਅਸੀਂ ਤੁਹਾਡੇ ਪਿਤਾ ਨੂੰ ਖਤਮ ਕਰ ਦੇਣਾ ਹੈ, ਅਸੀਂ ਤੁਹਾਡੇ ਭਰਾ ਬੜੇ ਖਤਮ ਕਰ ਦਿੱਤੇ ਨੇ, ਪਤਾ ਤੁਹਾਨੂੰ ਕਾਕਾ ਸਰਕਾਰ ਦੇ ਅੱਗੇ ਕੋਈ ਅੜ ਸਕਦਾ ਹੈ। ਸੂਬਾ ਵਜੀਦ ਖਾਂ ਸਾਹਿਬਜ਼ਾਦਿਆਂ ਨੂੰ ਕਹਿੰਦਾ ਸਾਹਿਬਜ਼ਾਦਿਓ ਈਨ ਮੰਨ ਲਓਗੇ ਅਤੇ ਚੰਗੇ ਰਹੋਗੇ, ਕੀ ਲੈਣਾ ਸਿੱਖੀ 'ਚੋਂ, ਸਿੱਖ ਤਾਂ ਅਸਾਂ ਖਤਮ ਕਰ ਦੇਣੇ ਨੇ, ਕੁਝ ਖਤਮ ਕਰ ਦਿੱਤੇ ਨੇ, ਕੁਝ ਖਤਮ ਕਰ ਦੇਣੇ ਨੇ, ਕਾਕਾ ਸਰਕਾਰ ਨਾਲ ਮੱਥਾ ਲਾਇਆ ਕੋਈ ਬੰਦਾ ਜਿੱਤ ਨਹੀਂ ਸਕਦਾ, ਜਿਹਦਾ ਰਾਜ ਹੋਵੇ ਉਹਦਾ ਸਭ ਕੁਝ ਹੁੰਦਾ, ਜਿਹਦਾ ਰਾਜ ਨਹੀਂ ਉਹਦਾ ਕੁਝ ਵੀ ਨਹੀਂ, ਹੁਕਮ ਸਾਡਾ ਹੈ ਉਹ ਚੱਲਣਾ ਹੈ, ਤੁਸੀਂ ਮੇਰੀ ਗੱਲ ਮੰਨ ਲਓ ਐਸ਼ ਕਰੋਗੇ। ਸੂਬਾ ਵਜੀਦ ਖਾਂ ਸਾਹਿਬਜ਼ਾਦਿਆਂ ਨੂੰ ਜਿਵੇਂ ਸਮਝਾਉਣ ਦਾ ਯਤਨ ਕਰਦਾ, ਮੇਰੇ ਸਾਥੀ ਇਉਂ ਬੇਨਤੀ ਕਰ ਰਹੇ ਨੇ ਜੀ, ਸੁਣੀਏ। ਸੂਬਾ ਕਹਿੰਦਾ ਸਾਹਿਬਜ਼ਾਦਿਓ ਤੁਹਾਡੀ ਉਮਰ ਨਿਆਣੀ, ਵਕਤ ਗਵਾ ਕੇ ਕਹਿੰਦੇ ਪਿੱਛੋਂ ਆਉਂਦੀ ਮੱਤ ਸਿਆਣੀ, ਵਕਤ ਗਵਾ ਕੇ ਕਹਿੰਦੇ ਪਿੱਛੋਂ ਆਉਂਦੀ ਮੱਤ ਸਿਆਣੀ, ਉਹ ਫੁੱਲਾਂ ਵਰਗਾ ਹੱਸਦਾ ਚਿਹਰਾ ਕਸ਼ਟ ਨਾ ਪੈ ਜੇ ਸਹਿਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਸੂਬਾ ਕਹਿੰਦਾ ਸਾਹਿਬਜ਼ਾਦਿਓ ਤੁਹਾਡੀ ਉਮਰ ਨਿਆਣੀ, ਵਕਤ ਗਵਾ ਕੇ ਕਹਿੰਦੇ ਪਿੱਛੋਂ ਆਉਂਦੀ ਮੱਤ ਸਿਆਣੀ, ਵਕਤ ਗਵਾ ਕੇ ਕਹਿੰਦੇ ਪਿੱਛੋਂ ਆਉਂਦੀ ਮੱਤ ਸਿਆਣੀ, ਉਹ ਫੁੱਲਾਂ ਵਰਗਾ ਹੱਸਦਾ ਚਿਹਰਾ ਕਸ਼ਟ ਨਾ ਪੈ ਜੇ ਸਹਿਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਨਰਕ ਸੁਰਗ ਦੀਆਂ ਝੂਠ ਦੇ ਗੱਲਾਂ ਏ ਹੋਈ ਜਗ ਮਿੱਠਾ, ਇਹ ਤੂੰ ਜਾ ਕੇ ਕੋਈ ਨੀ ਮੁੜਿਆ ਨਰਕ ਸੁਰਗ ਕਿਨ ਡਿੱਠਾ, ਇਹ ਤੂੰ ਜਾ ਕੇ ਕੋਈ ਨੀ ਮੁੜਿਆ ਨਰਕ ਸੁਰਗ ਕਿਨ ਡਿੱਠਾ, ਉਹ ਨਹੀਂ ਦੁੱਖਾਂ ਵਿੱਚ ਸਾਥ ਨਿਭਾਉਣਾ ਸਕਿਆ ਪਾਈਆਂ ਪੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਡੋਲੇ ਦੇ ਜਾਂ ਪਰੀਆਂ ਦੇ ਮੈਂ, ਡੋਲੇ ਦੇ ਜਾਂ ਪਰੀਆਂ ਦੇ ਮੈਂ, ਐਸ਼ ਕਰੋ ਮਨ ਪਾਉਂਦੇ
ਮਨ ਮਰਜ਼ੀ ਦੇ ਮਹਿਲ ਬਣਾ ਲਓ ਜੋ ਮਨ ਤੁਹਾਡੇ ਚਾਹੁੰਦੇ, ਮਨ ਮਰਜ਼ੀ ਦੇ ਮਹਿਲ ਬਣਾ ਲਓ ਜੋ ਮਨ ਤੁਹਾਡੇ ਚਾਹੁੰਦੇ। ਓ ਜ਼ਿੰਦਗੀ ਬਾਗ ਬਹਾਰ ਬਗੀਚਾ ਸਦਾ ਨਿਖੜਿਆ ਰਹਿਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਮੇਰੇ ਸਾਵੇਂ ਜੋ ਵੀ ਅੜਿਆ ਮੈਂ ਨਹੀਂ ਛੱਡਿਆ ਆਕੀ, ਇੱਕ ਵਾਰ ਕਹੋ ਹੁਣੇ ਵਖਾਵਾਂ ਨਰਕ ਸੁਰਗ ਦੀ ਝਾਕੀ, ਇੱਕ ਵਾਰ ਕਹੋ ਹੁਣੇ ਵਖਾਵਾਂ ਨਰਕ ਸੁਰਗ ਦੀ ਝਾਕੀ। ਉਹ ਚੰਦਰਮਾ ਦੀ ਰੀਸ ਕਦੇ ਵੀ ਕਰ ਨਾ ਸਕੇ ਟਟਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਕਿਤਾ ਤੁਹਾਡਾ ਸਰਸਾ ਕੰਢੇ ਬੁਰੀ ਮੌਤ ਮੈਂ ਮਾਰਿਆ, ਉਹਦੇ ਸਾਥੀ ਸਿੰਘਾਂ ਨੂੰ ਫੜ ਸਰਸਾ ਨਦੀ 'ਚ ਤਾਰਿਆ, ਉਹਦੇ ਸਾਥੀ ਸਿੰਘਾਂ ਨੂੰ ਫੜ ਸਰਸਾ ਨਦੀ 'ਚ ਤਾਰਿਆ। ਉਹ ਸੰਗੀ ਕੋਈ ਨਹੀਂ ਰਿਹਾ ਤੁਸਾਂ ਦਾ ਹੁਣ ਕਿਹਦੇ ਸੰਗ ਪੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਸਾਰੇ ਹਿੰਦੁਸਤਾਨ ਦੇ ਅੰਦਰ ਚੱਲੇ ਹੁਕਮ ਤੁਮਾਰਾ, ਕੇਸ ਕਟਾ ਕੇ ਪਟੇ ਬਣਾ ਲਓ ਮਾਨੋ ਸੁਰਗ ਹੁਲਾਰਾ, ਕੇਸ ਕਟਾ ਕੇ ਪਟੇ ਬਣਾ ਲਓ ਮਾਨੋ ਸੁਰਗ ਨਜ਼ਾਰਾ। ਉਹ ਦੇਹੀ ਬੁਰਜ ਰੇਤ ਦਾ ਬਚਿਓ ਅੰਤ ਇਸ ਨੇ ਠਹਿਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਬਸ ਫਿਰ ਸਾਰੀ ਦੁਨੀਆ ਉੱਤੇ ਹੁਕਮ ਤੁਹਾਡਾ ਚੱਲੇ, ਹਰ ਤਾਂ ਉੱਤੇ ਇਸਲਾਮ ਦੀ ਜਗਦੀ ਹੋ ਜੇ ਬੱਲੇ ਬੱਲੇ, ਇਸ ਦੁਨੀਆ ਦੇ ਇਸਲਾਮ ਦੀ ਹੋ ਜਾ ਬੱਲੇ ਬੱਲੇ। ਉਹ ਜੋਗੀ ਕਹਿੰਦਾ ਹਰਜ ਨਾ ਕੋਈ ਮੰਨ ਲਓ ਮੇਰਾ ਕਹਿਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ, ਦੀਨ ਕਬੂਲੋ ਖੁਸ਼ੀਆਂ ਮਾਣੋ ਕੀ ਸਿੱਖੀ ਚੋਂ ਲੈਣਾ। ਸੂਬਾ ਵਜੀਦ ਖਾਂ ਨੇ ਆਖਿਆ ਤੁਹਾਡਾ ਪਿਤਾ ਮੈਂ ਸਰਸਾ ਦੇ ਕੰਢੇ 'ਤੇ ਮਾਰ ਦਿੱਤਾ ਹੈ, ਤੁਹਾਡੇ ਸੰਗੀ ਸਾਥੀ ਕੁਝ ਰੁੜ ਗਏ ਨੇ ਸਰਸਾ 'ਚ, ਕੁਝ ਸਾਡੀ ਫੌਜ ਨੇ ਮਾਰ ਦਿੱਤੇ ਨੇ, ਬੱਚਿਓ ਤੁਹਾਡਾ ਸੰਸਾਰ 'ਚ ਰਿਹਾ ਹੀ ਕੋਈ ਨਹੀਂ, ਆਨੰਦ ਮਾਨਣਾ ਚਾਹੁੰਦੇ ਹੋ ਇਸਲਾਮ ਧਾਰਨ ਕਰ ਲਓ, ਸ਼ਰਾਬ 'ਚ ਆ ਜਾਓ ਬੇਗਮਾਂ ਦੇ ਡੋਲੇ ਦਿਆਂਗਾ, ਚੰਗਿਆਂ ਵੱਡਿਆਂ ਘਰਾਂ 'ਚ ਤੁਹਾਡਾ ਵਿਆਹ ਕਰ ਦਿਆਂਗਾ, ਚੰਗੇ ਵੱਡੇ ਘਰਾਂ ਦੇ ਮਹਿਮਾਨ ਤੁਹਾਨੂੰ ਬਣਾ ਦਿਆਂਗਾ, ਤੁਸੀਂ ਇਹ ਸਿੱਖੀ 'ਚੋਂ ਕੀ ਲੈਣਾ। ਛੋਟੇ ਸਾਹਿਬਜ਼ਾਦੇ ਨੇ ਆਖਿਆ ਸੂਬਾ ਸਾਹਿਬ ਮੈਂ ਇੱਕ ਗੱਲ ਪੁੱਛ ਸਕਦਾ। 6 ਸਾਲ ਦਾ ਬੱਚਾ ਸੂਬਾ ਵਜੀਦ ਖਾਂ ਨੂੰ ਕਹਿੰਦਾ ਸੂਬਾ ਸਾਹਿਬ ਮੈਂ ਤੈਨੂੰ ਇੱਕ ਗੱਲ ਪੁੱਛ ਸਕਦਾ। ਕਹਿੰਦਾ ਪੁੱਛ ਬੇਟਾ। ਕਹਿੰਦਾ ਕੀ ਸਬੂਤ ਆ ਵੀ ਸਾਡਾ ਪਿਤਾ ਤੂੰ ਮਾਰ ਦਿੱਤਾ। ਇਤਿਹਾਸ ਕਹਿੰਦਾ ਜਿਹੜਾ ਬਾਬੇ ਸੰਗਤ ਸਿੰਘ ਦਾ ਸੀਸ ਚਮਕੌਰ ਦੀ ਕੱਚੀ ਹਵੇਲੀ ਵਿੱਚੋਂ ਕੱਟ ਕੇ ਇਹਦੀਆਂ ਫੌਜਾਂ ਨੇ ਲਿਆਂਦਾ ਸੀ, ਜਿਹਦਾ ਚਿਹਰਾ ਗੁਰੂ ਗੋਬਿੰਦ ਸਿੰਘ ਨਾਲ ਮਿਲਦਾ ਸੀ, ਉਹ ਇੱਕ ਥਾਲ ਵਿੱਚ ਰੱਖ ਕੇ ਦੁਆਲੇ ਫੁੱਲ ਰੱਖ ਕੇ ਬਾਬੇ ਸੰਗਤ ਸਿੰਘ ਦਾ ਸੀਸ ਇਹਨਾਂ ਬੱਚਿਆਂ ਦੇ ਸਾਹਮਣੇ ਕੀਤਾ ਗਿਆ। ਸਾਹਿਬਜ਼ਾਦਿਓ ਬੇਟਿਓ ਆਹ ਤੁਹਾਡੇ ਪਿਤਾ ਦਾ ਸੀਸ ਹੈ, ਆ ਵੇਖੋ ਤੁਹਾਡੇ ਪਿਤਾ ਦੀ ਕਲਗੀ, ਆ ਵੇਖੋ ਤੁਹਾਡੇ ਪਿਤਾ ਦੀ ਸੁਨਹਿਰੀ ਪੱਗ, ਇਹੀ ਹੈ ਨਾ ਤੁਹਾਡਾ ਪਿਤਾ ਜਿਹਦਾ ਮਾਣ ਕਰਦੇ ਹੋ ਜਿਹਦੀਆਂ ਗੱਲਾਂ ਕਰਦੇ ਹੋ। ਮਾਰਿਆ ਜਾ ਚੁੱਕਿਆ ਬੱਚਿਓ, ਹੁਣ ਤੁਹਾਡਾ ਸੰਸਾਰ ਵਿੱਚ ਰਿਹਾ ਕੋਈ ਨਹੀਂ, ਇਸਲਾਮ ਵਿੱਚ ਆ ਜਾਓ, ਮਜ਼ੇ ਲਓਗੇ, ਰੰਗ ਰਲੀਆਂ ਮਾਣੋਗੇ। ਸਾਹਿਬਜ਼ਾਦਿਆਂ ਨੇ ਆਖਿਆ ਸੂਬਿਆ ਸਾਡੇ ਪਿਤਾ ਨੂੰ ਮਾਰਨ ਵਾਲਾ ਸੰਸਾਰ ਵਿੱਚ ਅਜੇ ਕੋਈ ਪੈਦਾ ਹੀ ਨਹੀਂ ਹੋਇਆ, ਸਾਡੇ ਪਿਤਾ ਨੂੰ ਜਿਹਨੇ ਖਤਮ ਕਰਨਾ ਉਹ ਹਸਤੀ ਅਜੇ ਪੈਦਾ ਹੀ ਨਹੀਂ ਹੋਈ। ਸਾਹਿਬਜ਼ਾਦਿਆਂ ਨੇ ਭਰੀ ਹੋਈ ਕਚਹਿਰੀ 'ਚ ਜਿਵੇਂ ਮੂੰਹ ਤੋੜਵਾਂ ਜਵਾਬ ਦਿੱਤਾ, ਜਿਵੇਂ ਸੂਬੇ ਨੂੰ ਨਿਰੁੱਤਰ ਕੀਤਾ, ਜਿਵੇਂ ਇੱਕ ਸਵਾਲ ਕਰਦੇ ਅਤੇ ਪੁੱਛਦੇ ਨੇ ਸਾਹਿਬਜ਼ਾਦੇ, ਉਸ ਵੇਲੇ ਦਾ ਸੀਨ ਗੁਰਮੁਖ ਸਿੰਘ ਐਮ ਏ ਅਤੇ ਪਾਰਟੀ ਏ ਦੀ ਐਵੇਂ ਬਿਆਨ ਕਰ ਰਹੀ ਹੈ, ਸੁਣੀਏ। ਖਾਨ ਬਾਦਸ਼ਾਹ ਡੋਲੀ ਦੇ ਦੇ ਬੇਸ਼ੱਕ ਮੌਤ ਕੁਵਾਰੀ ਦੀ, ਪੂਰਾ ਭੇਤ ਜਨਾਂ ਨੂੰ ਹੋਵੇ ਉੱਥੇ ਗੱਪ ਨਹੀਂ ਮਾਰੀ ਦੀ। ਉਹ ਬਾਲਾ ਮੂਰੇ ਦਿਲ ਦੀ ਕੁੰਡੀ ਬੇਸ਼ੱਕ ਖੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ ਝੂਠ ਬੋਲ ਨਾ ਬਾਦਸ਼ਾਹ। ਖਾਨ ਬਾਦਸ਼ਾਹ ਡੋਲੀ ਦੇ ਦੇ ਬੇਸ਼ੱਕ ਮੌਤ ਕੁਵਾਰੀ ਦੀ, ਪੂਰਾ ਭੇਤ ਜਨਾਂ ਨੂੰ ਹੋਵੇ
ਉੱਥੇ ਗੱਪ ਨਹੀਂ ਮਾਰੀ ਦੀ। ਉਹ ਬਾਲਾ ਮੂਰੇ ਦਿਲ ਦੀ ਕੁੰਡੀ ਬੇਸ਼ੱਕ ਖੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਸ਼ੇਰਾਂ ਦੇ ਪਤਈ ਨਾ ਨੀ ਮੰਨਦੇ, ਸ਼ੇਰਾਂ ਦੇ ਪਤਈ ਨਾ ਨੀ ਮੰਨਦੇ, ਪਿੰਜਰੇ ਦੇ ਵਿੱਚ ਪੈ ਕੇ ਵੀ ਗੱਲ ਆਪੀਏ ਹੋ ਸਕਦੀ ਏ, ਭਗਤੀ ਘਰ ਵਿੱਚ ਰਹਿ ਕੇ ਵੀ। ਉਹ ਹੁਣ ਤਾਂ ਸਾਡੇ ਕੋਲ ਪੁੱਜੇ ਨੇ ਦੂਰ ਦੇ ਢੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਕਲਗੀ ਵਾਲਾ ਮਰਦ ਬਹਾਦਰ ਸਦਾ ਰਹੂ ਵਿੱਚ ਦੁਨੀਆ ਦੇ, ਤਾਂ ਕੁਰਬਾਨੀ ਹਾਰ ਮੰਨਣਗੇ ਚੇਲੇ ਰਖੀਆਂ ਮੁਨੀਆਂ ਦੇ। ਤੂੰ ਹਾਲਾ ਤੱਕ ਆਖੀ ਜਾਨ ਧਰਤੀ ਗੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਧਰਮ ਦੀ ਖਾਤਰ ਡਟ ਖੜਾਂਗੇ, ਧਰਮ ਦੀ ਖਾਤਰ ਡਟ ਖੜਾਂਗੇ, ਮਰਨ ਵਾਸਤੇ ਮਰਦੇ ਅਸੀਂ ਵਿੱਚ ਕਚਹਿਰੀ, ਸੱਚੀਆਂ ਗੱਲਾਂ ਕਰਨ ਵਾਸਤੇ ਮਰਦੇ ਅਸੀਂ। ਬਦਲਾ ਅਸੀਂ ਜ਼ਰੂਰ ਲਵਾਂਗੇ ਜਿਸਮ ਸੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਮੁਕੇ ਤੇ ਬਾਜ ਸ਼ਿਕਾਰੀ ਪੈਣ ਕੂੰਜਾਂ ਦੀਆਂ ਡਾਰਾਂ ਨੂੰ, ਉਸ ਵੇਲੇ ਹੱਲੇ ਦੀ ਨੀਤੀ ਸੋਚਦੀ ਨਹੀਂ ਸਰਕਾਰਾਂ ਨੂੰ। ਉਹ ਸਿਆਸਤ ਦੇ ਨਾਲ ਭਰੇ ਪਏ ਹਾਂ ਖਾਲੀ ਡੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਸਤਨਿਆਂ ਦੀ ਗੱਲ ਨਾ ਕੀਤੀ ਵੱਡੀ ਖਾਣੇ ਕਾਜੀ ਨੇ, ਬੇਗੁਨਾਹ ਤੇ ਛੁਰੀਆਂ ਚੁੱਕੀਆਂ ਜਾਣ ਬੁੱਝ ਕੇ ਹਾਜੀ ਨੇ। ਉਹ ਧਰਮ ਨਿਆਂ ਨੂੰ ਥੱਕੇ ਦੇਣਾ ਪੂਰਾ ਤੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਸੱਚੀਆਂ ਗੱਲਾਂ ਸੱਚ ਦਾ ਨਾਰਾ, ਸੱਚੀਆਂ ਗੱਲਾਂ ਸੱਚ ਦਾ ਨਾਰਾ, ਕਦੇ ਏਕਤਾ ਹੋਵੇਗੀ ਸੱਚੇ ਦੀ ਗੱਲ ਸੁਣੀ ਜਾਏਗੀ, ਚੋਰ ਬਜ਼ਾਰੀ ਰੋਵੇਗੀ। ਉਹ ਸਾਡਾ ਅਸਲ ਮਕਦਮਾ ਸੱਚਾ ਲੁਕਣੇ ਪੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਝੂਠ ਪਾਪ ਦੀਆਂ ਨੀਆਂ ਉੱਤੇ ਕੈਮ ਨੀ ਰਹਿਣਾ ਕੰਨਾਂ ਨੇ, ਦੇਸ਼ ਵਾਸਤੇ ਜਿੰਦ ਵਾਰਨੀ ਕਲਗੀ ਧਰਦਿਆਂ ਚੰਦਾਂ ਨੇ। ਹੋਣੀ ਨਾਰ ਨੂੰ ਹੱਸ ਵਰਾਂਗੇ ਝੂਠੇ ਚੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਅਗਲ ਕਰੇ ਤਾਂ ਸੋਭਾ ਮਿਲ ਜੂ ਬਦੀਆਂ ਨੂੰ ਪਿਟਕਾਰਾਂ ਨੇ, ਜਿਸ ਦਿਨ ਆਣ ਬਣੇਗੀ ਸਿਰ ਤੇ ਸਾਥ ਨੀ ਦੇਣਾ ਯਾਰਾਂ ਨੇ। ਜੋਗੀ ਵਰਗਾ ਗੁਰਮੁਖ ਬਣ ਜਾ ਰੂਪ ਰੋਲ ਨਾ ਬਾਦਸ਼ਾਹ, ਸਾਡਾ ਪਿਤਾ ਅਜੇ ਨਹੀਂ ਮਰਿਆ, ਝੂਠ ਬੋਲ ਨਾ ਬਾਦਸ਼ਾਹ। ਓਏ ਝੂਠ ਬੋਲ ਨਾ ਬਾਦਸ਼ਾਹ। ਸੂਬਾ ਵਜੀਦ ਖਾਂ ਸੋਚਦਾ ਹੈ ਇੰਨੀਆਂ ਛੋਟੀਆਂ ਉਮਰਾਂ ਦੇ ਬੱਚੇ ਇੰਨੇ ਪੱਕੇ, ਪੁਲਿਸ ਵਾਲਿਆਂ ਵੱਲ ਵੇਖ ਕੇ ਆਉਂਦਾ, ਓਏ ਪੁਲਿਸ ਵਾਲਿਓ, ਤੁਸੀਂ ਇਹਨਾਂ ਨੂੰ ਕੁਝ ਸਮਝਾਇਆ ਨਹੀਂ, ਤੁਸੀਂ ਇਹਨਾਂ ਨੂੰ ਕੁਝ ਦੱਸਿਆ ਨਹੀਂ, ਤੁਸੀਂ ਆਖਿਆ ਨਹੀਂ ਵੀ ਸਰਕਾਰ ਕਿੱਡੀ ਤਗੜੀ ਹੈ, ਇਹਦੇ ਰਾਜ ਵਿੱਚ ਕੋਈ ਬਾਗੀ ਰਹਿ ਨਹੀਂ ਸਕਦਾ। ਪੁਲਿਸ ਵਾਲਿਆਂ ਕਿਹਾ ਅਸੀਂ ਤਾਂ ਜਨਾਬ ਬੜਾ ਸਮਝਾਇਆ, ਪਰ ਇਹ ਕਿਸੇ ਪੱਕੇ ਨੇ ਸਮਝਾਏ ਹੋਏ ਨੇ, ਇਹ ਕਿਸੇ ਵੱਡੇ ਨੇ ਸਮਝਾਏ ਹੋਏ ਨੇ, ਇਹ ਐਡੇ ਪੱਕੇ ਸਮਝੇ ਹੋਏ ਨੇ, ਇਹ ਕਿਸੇ ਦੀ ਗੱਲ ਨਹੀਂ ਮੰਨ ਸਕਦੇ। ਸੂਬਾ ਕਹਿੰਦਾ ਜਾਓ ਕੱਲ੍ਹ ਨੂੰ ਫਿਰ ਪੇਸ਼ ਕਰਿਓ ਸਾਹਿਬਜ਼ਾਦਿਆਂ ਨੂੰ। ਉਸੇ ਵੇਲੇ ਲਿਆਂਦਾ ਪੁਲਿਸ ਵਾਲਿਆਂ ਅਤੇ ਠੰਡੇ ਬੁਰਜ ਵਿੱਚ ਆ ਕੇ ਬੰਦ ਕਰ ਦਿੱਤਾ। ਮਾਤਾ ਜੀ ਨੇ ਛਾਤੀ ਨਾਲ ਲਾਇਆ ਦੋਵਾਂ ਪੁੱਤਰਾਂ ਨੂੰ, ਦੋਹਾਂ ਪੋਤਿਆਂ ਦੇ ਮੱਥੇ ਚੁੰਮੇ ਨੇ, ਗੱਲ ਸਾਰੀ ਸੁਣਾਈ ਹੈ ਵੱਡੇ ਸਾਹਿਬਜ਼ਾਦੇ ਨੇ। ਮਾਤਾ ਜੀ, ਸੂਬਾ ਕਹਿੰਦਾ ਸੀ ਦੀਨ ਮੰਨ ਲਓ। ਮਾਤਾ ਜੀ, ਸੂਬਾ ਕਹਿੰਦਾ ਸੀ ਤੁਹਾਡਾ ਪਿਤਾ ਮਾਰਿਆ ਗਿਆ। ਮਾਤਾ ਜੀ, ਸੂਬਾ ਕਹਿੰਦਾ ਸੀ ਤੁਹਾਡੇ ਭਰਾ ਸਰਕਾਰ ਨੇ ਮਾਰ ਦਿੱਤੇ ਨੇ। ਮਾਤਾ ਜੀ, ਸੂਬਾ ਕਹਿੰਦਾ ਸੀ ਬੜੇ ਆਨੰਦ ਮਾਣੋਗੇ। ਬੇਟਾ, ਤੁਸਾਂ ਕੀ ਆਖਿਆ ਹੈ? ਸਾਹਿਬਜ਼ਾਦਾ ਕਹਿਣ ਲੱਗਾ, ਮਾਂ ਜੀ, ਅਸਾਂ ਆਖਿਆ ਸਾਡੇ ਪਿਤਾ ਨੂੰ ਮਾਰਨ ਵਾਲਾ, ਸਾਡੇ ਪਿਤਾ ਨੂੰ ਸ਼ਹੀਦ ਕਰਨ ਵਾਲਾ,
ਸਾਡੇ ਪਿਤਾ ਨੂੰ ਖਤਮ ਕਰਨ ਵਾਲਾ ਅਜੇ ਸੰਸਾਰ 'ਚ ਕੋਈ ਪੈਦਾ ਨਹੀਂ ਹੋਇਆ। ਸ਼ਾਬਾਸ਼ ਬੇਟਾ, ਮੈਂ ਇਹੀ ਰੱਖਦੀ ਸਾਂ ਖਿਆਲ ਕਿ ਮੇਰੇ ਪੋਤਰੇ ਬੜੇ ਕਰੜੇ ਜਵਾਬ ਦੇਣਗੇ। ਰਾਤ ਇਸੇ ਤਰ੍ਹਾਂ ਗੱਲਾਂ ਕਰਦਿਆਂ ਬੀਤੀ ਹੈ। ਠੰਡੀ ਰਾਤ ਹੈ ਮਿੱਤਰੋ, ਕੋਈ ਕੋਲ ਗਰਮ ਕੱਪੜਾ ਨਹੀਂ, ਕੋਈ ਐਸੀ ਬਾਤ ਨਹੀਂ ਜਿਹਦੇ ਨਾਲ ਸਰਦੀ ਰੋਕੀ ਜਾ ਸਕਦੀ ਹੈ। ਠਰੂ ਠਰੂ ਕਰਦਿਆਂ ਪੋਤਰਿਆਂ ਅਤੇ ਦਾਦੀ ਨੇ ਰਾਤ ਬਿਤਾਈ ਹੈ। ਸੁਬਾਹ ਹੋਈ ਹੈ, ਸੂਬਾ ਵਜੀਦ ਖਾਂ ਦੀ ਕਚਹਿਰੀ ਲੱਗੀ ਹੈ। ਹੁਕਮ ਹੋਇਆ, ਲਿਆਓ ਸਾਹਿਬਜ਼ਾਦਿਆਂ ਨੂੰ ਪੇਸ਼ ਕਰੋ। ਆਏ ਨੇ ਸਿਪਾਹੀ ਲੈਣ ਵਾਸਤੇ। ਠੰਡੇ ਬੁਰਜ ਦਾ ਕੁੰਡਾ ਖੜਕਾਇਆ, ਮਾਤਾ ਜੀ ਨੇ ਕੁੰਡਾ ਖੋਲਿਆ। ਕੀ ਗੱਲ ਹੈ ਬੱਚੂ? ਕਹਿੰਦੇ ਤੁਹਾਡੇ ਪੋਤਰਿਆਂ ਨੂੰ ਸੂਬਾ ਵਜੀਦ ਖਾਂ ਕਚਹਿਰੀ 'ਚ ਯਾਦ ਕਰਦਾ ਮਾਂ ਜੀ। ਤਿਆਰ ਕਰ ਦਿਓ, ਮਾਤਾ ਜੀ ਆਪਣੇ ਪੋਤਰਿਆਂ ਨੂੰ ਤਿਆਰ ਕਰ ਰਹੇ ਨੇ। ਹੱਥੀਂ ਦਸਤਾਰੇ ਸਜਾ ਰਹੇ ਨੇ, ਕੇਸ ਸਜਾਏ ਨੇ, ਮੁੱਖ ਧੋਤੇ ਨੇ। ਮਾਤਾ ਨੇ ਪੋਤਰਿਆਂ ਨੂੰ ਜਿਵੇਂ ਤਿਆਰ ਕਰਕੇ ਸੂਬੇ ਦੀ ਕਚਹਿਰੀ ਵੱਲ ਨੂੰ ਤੋਰਿਆ। ਉਸ ਵੇਲੇ ਦਾ ਸੀਨ ਕਵੀਸ਼ਰ ਦੀ ਕਲਮ ਨੇ ਇਉਂ ਬਿਆਨ ਕੀਤਾ ਹੈ, ਸੁਣੀਏ। ਉਹ ਦਾ ਮਹੀਨਾ ਅੱਤ ਦੀ ਸਰਦੀ, ਉਤ ਸ਼ਿੰਗਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣਕੇ ਬੱਧੇ ਸਿਰ ਦਸਤਾਰੇ ਦਾਦੀ ਨੇ। ਓ ਜਾਵੇ ਬੇਟਾ ਕਰਕੇ ਦੱਸੋ, ਜੋ ਹੋਣੀ ਗੱਲ ਸਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਉਹਦਾ ਮਹੀਨਾ ਅੱਤ ਦੀ ਸਰਦੀ, ਉਤ ਸ਼ਿੰਗਾਰੇ ਦਾਦੀ ਨੇ, ਰੀਝਾਂ ਲਾ ਕੇ ਚਿਣਕੇ ਬੱਧੇ ਸਿਰ ਦਸਤਾਰੇ ਦਾਦੀ ਨੇ। ਓ ਜਾਵੇ ਬੇਟਾ ਕਰਕੇ ਦੱਸੋ, ਜੋ ਹੋਣੀ ਗੱਲ ਸਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਇਹ ਬੇਟਾ ਤੁਸੀਂ ਸਿਆਣੇ ਬਣ ਕੇ ਗੁਣ ਸਮਝਾਉਣੇ ਵੈਰੀ ਨੂੰ, ਇਹ ਬੇਟਾ ਨਹੀਂ ਸੀਸ ਚੁਕਾਉਣਾ ਧਰਮ ਕਾਉਣੇ ਵੈਰੀ ਨੂੰ। ਓ ਜੇ ਦੁਨੀਆ ਦੇ ਦਿਲ ਨੂੰ ਜਿੱਤਣਾ ਪਊ ਕਾਲਣਾ ਕਾਲਾਂ ਨੂੰ, ਮੁੜੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਓ ਜੇ ਆਖਣ ਕੇ ਕੁਰਸੀ ਲੈ ਲੋ, ਜੇ ਆਖਣ ਕੇ ਕੁਰਸੀ ਲੈ ਲੋ, ਤੁਹਾਡੇ ਨਾਲ ਟੁਕਰਾਇਓ ਵੇ, ਜਿਉਂਦੇ ਰਹਿ ਤਾਂ ਜਿੱਤ ਕੇ ਆਉਣਾ, ਹਾਰ ਨਾ ਖਾ ਕੇ ਆਇਓ ਵੇ। ਓ ਜਾਬਰ ਜਬਰ ਕਰਨ ਤੋਂ ਰੋਕੋ, ਰਸਤੇ ਪਾਓ ਜੰਡਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਤਿੜੀ ਹੋਈ ਸਰਕਾਰ ਦੀਨ ਦੀ, ਧਰਮ ਨਿਭਾ ਕੇ ਦੱਸਣਾ ਵੇ, ਕੜੇ ਕਾਨੂੰਨ ਕੁਰਾਹੇ ਜਾਂਦੇ, ਕਰੜੇ ਹੱਥੀ ਕਸਣਾ ਵੇ। ਇਉਂ ਗਾਵੀ ਦੇ ਧਰਮ ਤੁਰਾਨੇ, ਦੱਸੋ ਤਾਲ ਬਤਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਫਤਿਹ ਸਿੰਘਾ ਤੂੰ ਫਤਿਹ ਪਾਵੇਂਗਾ, ਫਤਿਹ ਸਿੰਘਾ ਤੂੰ ਫਤਿਹ ਪਾਵੇਂਗਾ, ਜੋਰਾਵਰ ਸਿਆ ਡੋਲੀ ਨਾ, ਮੰਜ਼ਿਲ ਬੜੀ ਕਠਨ ਹੈ ਬੇਟਾ, ਤੁਰਨਾ ਪੈਰੀ ਪੋਲੀ ਨਾ। ਓ ਤੱਕ ਲੋਹਾਰ ਦੇ ਦਾਗ ਨਹੀਂ ਲੱਗੇ ਕਲਗੀ ਤਰ ਦੀਆਂ ਢਾਲਾਂ ਨੂੰ, ਮੁੜੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਖੂਨੀ ਜਾਬਰ ਹਾਰ ਜਾਣਗੇ, ਖੂਨੀ ਜਾਬਰ ਹਾਰ ਜਾਣਗੇ, ਪਰ ਤੁਹਾਡੀ ਕਰਕੇ ਵੇ, ਭਰ ਕੇ ਵਗਦੀ ਨਦੀ ਸ਼ਹੀਦੀ, ਪਾਰ ਕਰ ਲਿਓ ਤਰਕੇ ਵੇ। ਹੋ ਬਣਦੇ ਜੋ ਮਾੜੇ ਦੇ ਮਾਰੂ, ਰੋਕੋ ਜਬਰ ਪੁਚਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਓ ਟਿਕੇਗਾ ਸਿੱਖੀ ਦਾ ਬੂਟਾ, ਟਿਕੇਗਾ ਸਿੱਖੀ ਦਾ ਬੂਟਾ, ਖੂਨ ਦਾ ਪਾਣੀ ਪਾਉਣਾ ਏ, ਢਾ ਦੇਣਾ ਏ ਮੈਲ ਪਾਪ ਦਾ, ਸੱਚ ਦਾ ਮੰਦਿਰ ਵਸਾਉਣਾ ਏ। ਓ ਬਣਦੇ ਜੋ ਮਾੜੇ ਦੇ ਮਾਰੂ, ਰੋਕੋ ਜਬਰ ਪੁਚਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਉਮਰ ਛਟੇਰੀ ਅਕਲ ਵਡੇਰੀ, ਉਮਰ ਛਟੇਰੀ ਅਕਲ ਵਡੇਰੀ, ਜਾ ਵੈਰੀ ਨੂੰ ਦੱਸੋ ਵੇ, ਜੋ ਸਿੱਖੀ ਦੀ ਰੀਤ ਅਨੋਖੀ, ਮੌਤ ਵੇਖ ਕੇ ਹੱਸੋ ਵੇ। ਓ ਜੋਗੀ ਗਾਉਣ ਤਰਾਨੇ ਤੁਹਾਡੇ, ਕਰ ਦਿਓ ਕੈਮ ਮਸਾਲਾਂ ਨੂੰ, ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਦੀ ਤੋਰੇ ਛੋਟੇ ਲਾਲਾਂ ਨੂੰ। ਜਿਸ ਵੇਲੇ ਸਿਪਾਹੀਆਂ ਨੇ ਸਾਹਿਬਜ਼ਾਦੇ ਦੂਸਰੇ ਦਿਨ ਕਚਹਿਰੀ 'ਚ ਪੇਸ਼ ਕੀਤੇ, ਇਹਨਾਂ ਫਿਰ ਗੱਜ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੂਬਾ ਵਜੀਦ ਖਾਂ ਕਹਿੰਦਾ, ਕਾਕਾ ਗੱਲ ਤੁਹਾਡੀ ਵੀ ਠੀਕ ਹੈ ਪਰ ਗੱਲ ਮੇਰੀ ਵੀ ਗਲਤ ਨਹੀਂ। ਤੁਸੀਂ ਫਤਿਹ ਬੁਲਾਉਂਦੇ ਰਹੇ ਹੋ, ਤੁਹਾਡੀ ਫਤਿਹ ਮਨਜ਼ੂਰ ਹੁੰਦੀ ਆ ਅੰਮ੍ਰਿਤਸਰ, ਤੁਸੀਂ ਫਤਿਹ ਬੁਲਾਉਂਦੇ ਰਹੇ ਹੋ, ਤੁਹਾਡੀ ਫਤਿਹ ਮਨਜ਼ੂਰ ਹੁੰਦੀ ਆ ਅਨੰਦਪੁਰ, ਤੁਸੀਂ ਫਤਿਹ ਬੁਲਾਉਂਦੇ ਰਹੇ ਹੋ, ਤੁਹਾਡੀ ਫਤਿਹ ਮਨਜ਼ੂਰ ਹੁੰਦੀ ਆ ਦਿੱਲੀ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਅਸੀਸ ਦਿੱਤਾ। ਪਰ ਇਹ ਸੂਬਾ ਵਜੀਦ ਖਾਂ ਦੀ ਕਚਹਿਰੀ ਹੈ, ਇੱਥੇ ਇਸਲਾਮ ਬੁਲਾਉਣੀ ਪਏਗੀ। ਸਾਹਿਬਜ਼ਾਦਿਆਂ ਆਖਿਆ, ਸਾਡੀ ਜੁੱਤੀ ਨਹੀਂ ਇਸਲਾਮ ਪ੍ਰਵਾਨ ਕਰਦੀ। ਆ ਗਿਆ ਗੁੱਸੇ ਵਿੱਚ ਸੂਬਾ ਵਜੀਦ ਖਾਂ, ਸੱਦਿਆ ਮੁਫਤੀ ਕਾਜ਼ੀ ਨੂੰ, ਕਹਿੰਦਾ ਕਿਹੜੀ ਸਜ਼ਾ ਦਿੱਤੀ ਜਾਏ? ਕਹਿੰਦਾ ਸਜ਼ਾ ਇਹਨਾਂ ਨੂੰ ਦੇਣੀ, ਬੱਚੇ ਨੇ, ਬੱਚਿਆਂ ਨੂੰ ਸਜ਼ਾ ਆਮ ਨਹੀਂ ਦਿੱਤੀ ਜਾ ਸਕਦੀ ਆਮ ਵਰਗੀ, ਪਰ ਜੇ ਕੋਈ ਇਹਨਾਂ ਦਾ ਵੈਰੀ ਆਪਣਾ ਵੈਰ ਲੈਣ ਲਈ ਇਹਨਾਂ ਨੂੰ ਕਤਲ ਕਰਦਾ ਤਾਂ ਬੜਾ ਚੰਗਾ ਹੋਏਗਾ। ਸੋਚਦਿਆਂ ਸੋਚਦਿਆਂ ਸੂਬਾ ਵਜੀਦ ਖਾਂ ਦੀ ਨਿਗਾਹ ਸ਼ੇਰ ਖਾਂ ਮਲੇਰਕੋਟਲੇ ਵਾਲੇ ਪਠਾਣ 'ਤੇ ਪਈ, ਜਿਹਦਾ ਨਾਰ ਖਾਂ ਭਰਾ ਕਲਗੀਆਂ ਵਾਲੇ ਪਾਤਸ਼ਾਹ ਨੇ ਚਮਕੌਰ ਸਾਹਿਬ ਦੀ ਕੱਚੀ ਹਵੇਲੀ 'ਚ ਚੁਬਾਰੇ ਵਿੱਚੋਂ ਤੀਰ ਮਾਰ ਕੇ ਮਾਰਿਆ ਸੀ। ਸੂਬਾ ਵਜੀਦ ਖਾਂ ਨੇ ਆਖਿਆ, ਓਏ ਸ਼ੇਰ ਖਾਂ, ਬੜਾ ਮੌਕਾ ਹੱਥ ਆਇਆ, ਬੜਾ ਚੰਗਾ ਸਮਾਂ ਹੱਥ ਆਇਆ, ਤੇਰੇ ਭਰਾ ਨੂੰ ਇਹਨਾਂ ਦੇ ਪਿਓ ਨੇ ਮਾਰਿਆ, ਤੂੰ ਉਹਨਾਂ ਦੇ ਪੁੱਤਰਾਂ ਨੂੰ ਕਤਲ ਕਰਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੀਲਾ। ਸ਼ੇਰ ਖਾਂ ਪਠਾਣ, ਮਿੱਤਰੋ ਜਵਾਨਾਂ ਦੇ ਜਵਾਨ ਹੁੰਦੇ ਨੇ, ਜਵਾਨਾਂ ਵਿੱਚ ਇਹ ਨਹੀਂ ਹੁੰਦੀ ਕਿ ਮੈਂ ਵੈਰ ਲੈਣਾ, ਉਹ ਵੇਖਦੇ ਨੇ ਕਾਨੂੰਨ ਕੀ ਆਉਂਦਾ। ਉੱਠਿਆ ਸ਼ੇਰ ਖਾਂ ਵਜ਼ਾਰਤ ਦੀ ਕੁਰਸੀ ਤੋਂ, ਕਹਿੰਦਾ ਸੂਬਾ ਵਜੀਦ ਖਾਂ, ਇਹਨਾਂ ਦੇ ਪਿਓ ਨੇ ਮੇਰਾ ਭਰਾ ਮਾਰਿਆ, ਮੇਰਾ ਭਰਾ ਵੀ ਜਰਨੈਲ, ਇਹਨਾਂ ਦਾ ਭਰਾ ਵੀ ਜਰਨੈਲ, ਇਹਨਾਂ ਦਾ ਪਿਓ ਆਵੇ ਮੇਰੇ ਸਾਹਮਣੇ, ਰਣ ਮੈਦਾਨ ਵਿੱਚ ਕੁੱਦਾਂਗਾ, ਉਹ ਮੈਨੂੰ ਮਾਰਦਾ, ਮੈਂ ਉਹਨੂੰ ਮਾਰ ਦੇਵਾਂ, ਕੋਈ ਹਿਰਖ ਨਹੀਂ, ਪਰ ਇਹ ਦੁੱਧ ਦੇ ਦੰਦ ਨੇ, ਇਹ ਮਸੂਮ ਨੇ। ਕੁਰਾਨ ਸ਼ਰੀਫ ਵਿੱਚ ਲਿਖਿਆ ਕਿ ਬੱਚਿਆਂ 'ਤੇ ਵਾਰ ਕਰਨ ਵਾਲਾ ਮੂਮਨ ਨਹੀਂ ਹੋ ਸਕਦਾ। ਇੱਕ ਵਾਰ ਦਿੱਲੀ ਦੀ ਗੱਲ ਹੈ, ਇੱਕ ਸ਼ਾਹੀ ਕਾਜ਼ੀ ਆਇਆ ਗੁਰੂ ਤੇਗ ਬਹਾਦਰ ਮਹਾਰਾਜ ਦੀ ਦਰਗਾਹ 'ਚ, ਉਹਨੂੰ 5 ਮਿੰਟ ਟਾਈਮ ਦਿੱਤਾ ਗੁਰਦੁਆਰੇ ਵਾਲਿਆਂ। ਉਦੋਂ ਮੈਂ ਛੋਟਾ ਜਿਹਾ ਸਾਂ, ਉਸਤਾਦ ਸਾਹਿਬ ਦੇ ਨਾਲ ਦਿੱਲੀ ਗਿਆ ਸਾਂ, ਉਹਨੇ ਜਿਸ ਵੇਲੇ ਉਹਨੂੰ ਆਖਿਆ ਬੋਲੋ ਬਾਈ, ਉਸਨੇ ਆਖਿਆ ਮਿੱਤਰੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਭਈ ਜੇ ਸੂਬਾ ਵਜੀਦ ਖਾਂ ਕਲਗੀਆਂ ਵਾਲੇ ਦੇ ਪੁੱਤਰਾਂ ਨੂੰ ਕਤਲ ਨਾ ਕਰਦਾ ਤਾਂ ਇਸਲਾਮ ਦੇ ਮੱਥੇ 'ਚ ਕਲੰਕ ਦਾ ਟਿੱਕਾ ਨਹੀਂ ਸੀ ਲੱਗਣਾ। ਇਸ ਲਈ ਮਿੱਤਰੋ ਸ਼ੇਰ ਖਾਂ ਪਠਾਣ ਛੱਡ ਕੇ ਵਜ਼ਾਰਤ ਦੀ ਕੁਰਸੀ, ਕਹਿੰਦਾ ਸੂਬਾ ਵਜੀਦ ਖਾਂ ਮੇਰੀ ਰਾਏ ਹੈ, ਇਹ ਦੁੱਧ ਦੇ ਦੰਦ ਨੇ, ਇਹਨਾਂ ਨੂੰ ਛੱਡ ਦੇਣਾ ਚਾਹੀਦਾ, ਇਹ ਮਸੂਮ ਨੇ, ਇਹਨਾਂ ਨੂੰ ਜਾਣ ਦੇਣਾ ਚਾਹੀਦਾ। ਸ਼ੇਰ ਖਾਂ ਪਠਾਣ ਵਜ਼ਾਰਤ ਦੀ ਕੁਰਸੀ ਛੱਡ ਕੇ ਤੁਰਨ ਲੱਗਾ, ਜਿਵੇਂ ਵਜੀਦ ਖਾਂ ਨੂੰ ਤਾਨੇ ਦਿੰਦਾ, ਜਿਵੇਂ ਵਜੀਦ ਖਾਂ ਨੂੰ ਆਪਣੀ ਰਾਏ ਦਿੰਦਾ, ਦੋਵੇਂ ਗੱਲਾਂ ਇਉਂ ਪੇਸ਼ ਕੀਤੀਆਂ ਜਾ ਰਹੀਆਂ, ਸੁਣੀਏ। ਕਹਿੰਦਾ ਖਾਨ ਮਲੇਰੀਆ ਗੱਲ ਸੁਣ ਲੈ ਖਾਨਾ, ਕਾਬੂ ਆਈਆਂ ਮਾਰਨਾ ਨਿਰਦੋਸ਼ੀਆਂ ਜਾਨਾ, ਵੇਲਾ ਆਊ ਤਾਂ ਜਿੰਦ ਦੀ ਟਹਿ ਜਾਣੀ ਟੇਰੀ, ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ। ਕਹਿੰਦਾ ਖਾਨ ਮਲੇਰੀਆ ਗੱਲ ਸੁਣ ਲੈ ਖਾਨਾ, ਕਾਬੂ ਆਈਆਂ ਮਾਰਨਾ ਨਿਰਦੋਸ਼ੀਆਂ ਜਾਨਾ, ਵੇਲਾ ਆਊ ਤਾਂ ਜਿੰਦ ਦੀ ਟਹਿ ਜਾਣੀ ਟੇਰੀ, ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ। ਤਾਕਤ ਹੈ ਤਾਂ ਗੁਰੂ ਨਾਲ ਗੱਲ ਕਰਕੇ ਵੇਖੋ, ਵੈਰੀ ਤੇ ਵੀ ਤਰਸ ਦਾ ਦਮ ਭਰ ਕੇ ਵੇਖੋ, ਬਾਲਕੀਏ ਨਿਰਦੋਸ਼ ਨੇ ਗੱਲ ਝੂਠ ਨਹੀਂ ਮੇਰੀ, ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ। ਗੋਬਿੰਦ ਸਿੰਘ ਦਲੇਰ ਨਾ ਦਲੇਰ ਨਾਲ ਤੂੰ ਵੇਖਿਆ ਲੜਕੇ, ਗੁੱਸਾ ਖਾ ਕੇ ਜਿਨ੍ਹਾਂ ਤੇ ਜਾਂਦਾ ਰਿਓ ਚੜ ਕੇ, ਅੱਤ ਨਾ ਪਾਵੇ ਖੁਦਾ ਨੂੰ ਤਨ ਖਾਕ ਦੀ ਢੇਰੀ, ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ। ਚੰਦ ਤੋਂ ਸੋਹਣੇ ਮੁਖੜੇ ਮੁਖੜੇ ਯੂਸਫ ਦੇ ਸਾਨੀ, ਬਾਜਾਂ ਵਾਲੇ ਗੁਰੂ ਦੀ ਦੇ ਰਹਿਣ ਨਿਸ਼ਾਨੀ, ਮੇਰੇ ਆਖੇ ਰੋਗ ਦੇ ਜ਼ੁਲਮਾਂ ਦੀ ਨੇਰੀ, ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ। ਵਿੱਚ ਵਿਛੋੜੇ ਮਰੇ ਨਾ ਗੋਬਿੰਦ ਦੀ ਮਾਤਾ, ਸਿੱਧਾ ਨਾਲ ਖੁਦਾ ਦੇ ਜਿੰਨਾ ਦਾ ਨਾਤਾ, ਉਸ ਮਰਦ ਨਾਲ ਲੜਨ ਦੀ ਨਾ ਰਹੀ ਦਲੇਰੀ, ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ। ਜੀਤਾ ਮਾਂ ਦੇ ਲਾਲੇ ਲਾਲੇ ਲਾਲਾਂ ਤੋਂ ਸੋਹਣੇ,
ਹੱਸਦੇ ਫੁੱਲ ਗੁਲਾਬ ਦੇ ਹੋਣੀ ਨੂੰ ਮੋਣੇ ਓ ਦੋਹਣ ਸਾਰੂ ਚੁਗਣ ਦੇ ਪ੍ਰਭ ਚੋਗ ਖਲੇਰੀ ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ ਟੋਟੇ ਮਾਂ ਦੇ ਜਿਗਰ ਦੇ ਜਿਗਰ ਦੇ ਹੋ ਜਾਣ ਨਾ ਟੋਟੇ ਕਲੰਕਤ ਕਰਨਾ ਕੌਮ ਨੂੰ ਕੰਮ ਕਰਕੇ ਖੋਟੇ ਦੇ ਦੇ ਹੁਕਮ ਰਿਹਾਈ ਦਾ ਕਿਉਂ ਲਾਉਣਾ ਦੇਰੀ ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ ਸਾਰੇ ਭਾਰਤ ਵਰਸ਼ ਤੋਂ ਜੇ ਸ਼ਾਬਾ ਲੈਣੀ ਸਦਾ ਹੱਥਾਂ ਵਿੱਚ ਹਾਕਮਾਂ ਤਾਕਤ ਨਹੀਂ ਰਹਿਣੀ ਓ ਜੋਗੀ ਕਹਿੰਦਾ ਸੂਬੇ ਆਇਆ ਆਖਰ ਦੀ ਵੇਰੀ ਬਾਲ ਮਾਰਨੇ ਸੂਬੇ ਆਏ ਪੁੱਲ ਹੈ ਤੇਰੀ ਸ਼ੇਰ ਖਾਂ ਮਰਦ ਜਵਾਨ ਅਸੈਂਬਲੀ ਨੂੰ ਅਲਵਿਦਾ ਕਹਿ ਕੇ ਜਾਓ ਮੈਂ ਨੌਕਰੀ ਨਹੀਂ ਕਰਦਾ ਇਹ ਕਹਿ ਕੇ ਸ਼ੇਰ ਖਾਂ ਚਲਿਆ ਗਿਆ ਹੁਣ ਸਵਾਲ ਪੈਦਾ ਹੋਇਆ ਇਹਨਾਂ ਨੂੰ ਕਤਲ ਕੌਣ ਕਰੇ ਇਹਨਾਂ ਨੂੰ ਸਜ਼ਾ ਕਿਹੜੀ ਦਿੱਤੀ ਜਾਏ ਆਇਆ ਸੁੱਚਾ ਆਨੰਦ ਸਾਹਮਣੇ ਕਹਿੰਦਾ ਜਨਾਬ ਜੇ ਮੈਨੂੰ ਹੁਕਮ ਹੋਵੇ ਇਹ ਵੀ ਇਤਿਹਾਸ ਵਿੱਚ ਆਉਂਦਾ ਬਈ ਬੇਗਮਾਂ ਨੇ ਸੂਬੇ ਨੂੰ ਲਿਖਿਆ ਹੈ ਕਿ ਗੁਰੂ ਕੇ ਪੁੱਤਰਾਂ ਨੂੰ ਛੱਡ ਦੇਣਾ ਚਾਹੀਦਾ ਕਿਉਂਕਿ ਬੱਚੇ ਨੇ ਇਹ ਵੀ ਪੜ੍ਹਿਆ ਮੈਂ ਕਿ ਸੂਬਾ ਖੌਰੇ ਥੋੜ੍ਹਾ ਜਿਹਾ ਮੰਨ ਗਿਆ ਮੈਂ ਸੋਚਦਾ ਸੁੱਚਾ ਆਨੰਦ ਕਹਿੰਦਾ ਮੈਨੂੰ ਪੁੱਛ ਕੇ ਵੇਖ ਲੈਣ ਦਿਓ ਕਹਿੰਦਾ ਜਨਾਬ ਮੈਨੂੰ ਪਤਾ ਕਰ ਲੈਣ ਦਿਓ ਇਹ ਕਿੱਥੇ ਖਲੋਤੇ ਨੇ ਆਇਆ ਬੱਚਿਆਂ ਦੇ ਕੋਲ ਕਹਿੰਦਾ ਬੱਚਿਓ ਸੂਬਾ ਬੜਾ ਚੰਗਾ ਸੂਬੇ ਵਜੀਦ ਖਾਂ ਦੇ ਮਨ ਵਿੱਚ ਰਹਿਮ ਆ ਗਿਆ ਉਹ ਕਹਿੰਦਾ ਮੈਂ ਸਾਹਿਬਜ਼ਾਦਿਆਂ ਨੂੰ ਛੱਡ ਦੇਣਾ ਮੈਂ ਸਾਹਿਬਜ਼ਾਦਿਆਂ ਦੀ ਜਾਨ ਬਖਸ਼ੀ ਕਰ ਦੇਣੀ ਹੈ ਪਰ ਬੇਟਾ ਮੈਂ ਪੁੱਛਣਾ ਚਾਹੁੰਦਾ ਹੈ ਪਰ ਤੁਸੀਂ ਜਾਓਗੇ ਕਿੱਥੇ ਇਹਨਾਂ ਆਖਿਆ ਜਾਵਾਂਗੇ ਕਿੱਥੇ ਜੰਗਲਾਂ ਵਿੱਚ ਜਾਵਾਂਗੇ ਆਪਣੇ ਵਿਛੜੇ ਹੋਏ ਭਰਾਵਾਂ ਦੀ ਭਾਲ ਕਰਾਂਗੇ ਆਪਣੀਆਂ ਫੌਜਾਂ ਇਕੱਠੀਆਂ ਕਰਾਂਗੇ ਘੋੜੇ ਖਰੀਦਾਂਗੇ ਟ੍ਰੇਨਿੰਗ ਲਵਾਂਗੇ ਤੇਰੀ ਸਰਕਾਰ ਨਾਲ ਟੱਕਰ ਲਵਾਂਗੇ ਸੁੱਚਾ ਆਨੰਦ ਨੇ ਆਖਿਆ ਅਸੀਂ ਸਰਕਾਰ ਦੇ ਵਾਰਸ ਹਾਂ ਸਾਡੀ ਤਾਕਤ ਬੜੀ ਹੈ ਤੁਹਾਨੂੰ ਫਿਰ ਫੜ ਲਵਾਂਗੇ ਇਹਨਾਂ ਨੇ ਆਖਿਆ ਫਿਰ ਫੜ ਲਓ ਜਿਹੜੀ ਮਰਜ਼ੀ ਸਜ਼ਾ ਫਿਰ ਦੇ ਦਿਓ ਕਹਿੰਦਾ ਜੇ ਫਿਰ ਕਹਿੰਦੇ ਫਿਰ ਲੜਾਂਗੇ ਇਹਨਾਂ ਆਖਿਆ ਜਿੰਨਾ ਚਿਰ ਸੂਬਾ ਸਾਹਿਬ ਸੁੱਚਾ ਆਨੰਦ ਸਾਹਿਬ ਜਿੰਨਾ ਚਿਰ ਸਾਨੂੰ ਛੱਡਦੇ ਰਹੋਗੇ ਜਿੰਨਾ ਚਿਰ ਅਸੀਂ ਜਿਉਂਦੇ ਰਹਾਂਗੇ ਉਹਨਾਂ ਚਿਰ ਸਰਕਾਰ ਨਾਲ ਟੱਕਰ ਲੈਂਦੇ ਰਹਾਂਗੇ ਸੁੱਚਾ ਆਨੰਦ ਨੇ ਆਖਿਆ ਸੂਬਾ ਸਾਹਿਬ ਲੈ ਛੱਡ ਲਾ ਗੁਰੂ ਕਿਆਂ ਪੁੱਤਾਂ ਨੂੰ ਅੱਗੇ ਇੱਕ ਗੋਬਿੰਦ ਸਿੰਘ ਵਲ ਵਿੱਚ ਨਹੀਂ ਆਇਆ ਇਹ ਦੋ ਗੋਬਿੰਦ ਸਿੰਘ ਨੇ ਜੇ ਪਲ ਗਏ ਇਹ ਤੇਰੀ ਸਰਕਾਰ ਦਾ ਤਖਤਾ ਮੂਧਾ ਕਰ ਦੇਣਗੇ ਹੁਣ ਪ੍ਰੋਗਰਾਮ ਬਣਿਆ ਵੀ ਇਹਨਾਂ ਨੂੰ ਕਿਹੜੇ ਢੰਗ ਨਾਲ ਖਤਮ ਕੀਤਾ ਜਾਏ ਪ੍ਰੋਗਰਾਮ ਇਉਂ ਬਣਿਆ ਵੀ ਇੱਕ ਕੰਧ ਉਸਾਰੀ ਜਾਏ ਉਸ ਕੰਧ ਦੀ ਉਸਾਰੀ ਵਿੱਚ ਇਹਨਾਂ ਦੋਵਾਂ ਬੱਚਿਆਂ ਨੂੰ ਚਿਣ ਦਿੱਤਾ ਜਾਏ ਕਿਉਂਕਿ ਕੱਟਿਆਂ ਇਹਨਾਂ ਨੂੰ ਉਹ ਤਰ੍ਹਾਂ ਮਾਰਿਆਂ ਪਾਪ ਲੱਗੇਗਾ ਇਸਲਾਮ ਦੇ ਖਿਲਾਫ਼ ਗੱਲ ਹੋਵੇਗੀ ਕੰਧਾਂ ਵਿੱਚ ਚਿਣ ਕੇ ਮਾਰ ਦਿੱਤੇ ਜਾਣ ਕੰਧ ਉਸਰਨੀ ਸ਼ੁਰੂ ਹੋਈ ਨੀਂਹ ਭਰ ਗਈ ਨੀਹਾਂ ਉੱਤੇ ਗੁਰੂ ਕੇ ਪੁੱਤਰਾਂ ਨੂੰ ਘਲਿਆਰ ਦਿੱਤਾ ਗਿਆ ਸੂਬਾ ਵਜੀਦ ਖਾਂ ਕਹਿੰਦਾ ਬੇਟਾ ਹੁਣ ਤੁਸੀਂ ਹਾਰ ਗਏ ਹੋ ਮੈਂ ਜਿੱਤ ਰਿਹਾ ਛੋਟੇ ਸਾਹਿਬਜ਼ਾਦੇ ਨੇ ਆਖਿਆ ਸੂਬਾ ਸਾਹਿਬ ਅਸੀਂ ਜਿੱਤੇ ਹਾਂ ਤੂੰ ਹਾਰ ਰਿਹਾ ਸਾਡੇ ਸਾਹਮਣੇ ਕੰਧਾਂ 'ਤੇ ਖਲੋਤੇ ਹੋਏ ਨੀਹਾਂ 'ਤੇ ਖਲੋਤੇ ਹੋਏ ਗੁਰੂ ਦਿਆਂ ਲਾਡਲਿਆਂ ਪੁੱਤਾਂ ਨੇ ਜਿਵੇਂ ਜਵਾਬ ਦਿੱਤਾ ਮੇਰੇ ਸਾਥੀ ਐਂ ਬੇਨਤੀ ਕਰਦੇ ਨੇ ਜੀ ਸੁਣੀਏ ਨੀਹਾਂ 'ਚ ਖਲੋਤੇ ਬਾਲਾਂ ਨੇ ਵੰਗਾਰਿਆ ਅਸੀਂ ਨਹੀਂਓ ਹਾਰੇ ਜਿੱਤੇ ਹਾਂ ਨਕਾਰਿਆ ਓਏ ਅਸੀਂ ਨਹੀਂਓ ਹਾਰੇ ਜਿੱਤੇ ਹਾਂ ਨਕਾਰਿਆ ਓ ਜਿੰਦੇ ਸਾਡੇ ਵੀਰ ਜਥੇਦਾਰ ਸੂਬਿਆ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ ਓ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ ਨੀਆਂ ਤੇ ਖਲੋਤੇ ਬਾਲਾਂ ਨੇ ਵੰਗਾਰਿਆ ਅਸੀਂ ਨਹੀਂਓ ਹਾਰੇ ਜਿੱਤੇ ਹਾਂ ਨਕਾਰਿਆ ਓਏ ਅਸੀਂ ਨਹੀਂਓ ਹਾਰੇ ਜਿੱਤੇ ਹਾਂ ਨਕਾਰਿਆ ਓ ਜਿੰਦੇ ਸਾਡੇ ਵੀਰ ਜਥੇਦਾਰ ਸੂਬਿਆ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ ਓ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ ਸੂਰਮਿਆਂ ਦੇ ਪੁੱਤ ਨਹੀਂ ਅਣਖ ਛੱਡ ਦੇ ਓ ਕਿਸੇ ਦਿਨ ਵੇਖੀ ਤੇਰੀ ਜੜ ਵੱਢ ਦੇ ਬਈ ਕਿਸੇ ਦਿਨ ਵੇਖੀ ਤੇਰੀ ਜੜ ਵੱਢ ਦੇ ਓ ਸਾਡਾ ਦੇਸ਼ ਅਸੀਂ ਹੱਕਦਾਰ ਸੂਬਿਆ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ ਓ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ ਅਸੀਂ ਸਾਰਾ ਬੱਤ ਦਾ ਭਲਾ ਮੰਗਦੇ ਓ ਪਾਪ ਝੂਠ ਸਾਡੇ ਕੋਲ ਦੀ ਨਹੀਂ ਲੰਘਦੇ ਵੀ ਪਾਪ ਝੂਠ ਸਾਡੇ ਕੋਲ ਦੀ ਨਹੀਂ ਲੰਘਦੇ ਪੂਰੇ ਹੁੰਦੇ ਸਾਡੇ ਇਕਰਾਰ ਸੂਬਿਆ
ਮਰਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਉਹ ਮਰਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਛੇਵੇਂ ਪਾਤਸ਼ਾਹ ਦੇ ਪੁੱਤਰੇ ਦੇ ਪੁੱਤਰ, ਉਹ ਸਮਾਂ ਆਊ ਪੂਰੇ ਦੇ ਦਿਆਂਗੇ ਉੱਤਰ, ਉਹ ਸਮਾਂ ਆਊ ਪੂਰੇ ਦੇ ਦਿਆਂਗੇ ਉੱਤਰ। ਬਾਰੀਆਂ ਦੇ ਸਿਰ ਪੈਣੀ ਛਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਉਹ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਹੁਣ ਸਾਡਾ ਈਰਖਾ ਮਕਾਉਣੀ ਹੈ, ਉਹ ਲਿਆਉਂਦੇ ਦੇ ਹਿਸਾਬ ਨਾਲ ਭਾਜੀ ਪਾਉਣੀ ਹੈ, ਬਈ ਨਿਉਂਦੇ ਦੇ ਹਿਸਾਬ ਨਾਲ ਭਾਜੀ ਪਾਉਣੀ ਐ। ਸੱਚ ਦੀ ਚੱਲੇਗੀ ਸਰਕਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਉਹ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਉਹ ਤਹਾਂ ਗੋਬਿੰਦ ਸਿੰਘ ਜਵਾਨ ਪਿਤਾ ਦੇ, ਉਹ ਯਾਦ ਰੱਖ ਬਣਾਂਗੇ ਸਮਾਨ ਪਿਤਾ ਦੇ, ਉਹ ਯਾਦ ਰੱਖ ਬਣਾਂਗੇ ਸਮਾਨ ਪਿਤਾ ਦੇ। ਫੋਕੀਆਂ ਫੜਾ ਨੀ ਦਿੰਦੇ ਮਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਉਹ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਵੀਰ ਤੇ ਮਜ਼ਬ ਦੋਵੇਂ ਸਕੇ ਵੀਰ ਨੇ, ਉਹ ਤੋੜ ਦੇਣੇ ਵੈਰ ਤੇ ਵਿਰੋਧ ਤੀਰ ਨੇ, ਉਹ ਤੋੜ ਦੇਣੇ ਵੈਰ ਤੇ ਵਿਰੋਧ ਤੀਰ ਨੇ। ਉਹ ਸਾਰੇ ਸਿਰੋਂ ਲਾ ਦਿਆਂਗੇ ਪਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਓਏ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਅਸੀਂ ਘਾਟਾ ਪਾਉਣੇ ਨਹੀਂ ਵਪਾਰੀ ਸੂਬਿਆ, ਉਹ ਸਿਰ ਦੇ ਕੇ ਲੈਂਦੇ ਸਰਦਾਰੀ ਸੂਬਿਆ, ਉਹ ਸਿਰ ਦੇ ਕੇ ਲੈਂਦੇ ਸਰਦਾਰੀ ਸੂਬਿਆ। ਉਹ ਐਵੇਂ ਨਹੀਂ ਬਣਾਇਆ ਇਤਬਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਉਹ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਕੌਣ ਕਰੂ ਸਾਡੇ ਪੱਖ ਦਾ ਮੁਕਾਬਲਾ, ਉਹ ਇੱਕ ਸਿੰਘ ਕਰੇ ਲੱਖ ਦਾ ਮੁਕਾਬਲਾ, ਉਹ ਇੱਕ ਸਿੰਘ ਕਰੇ ਲੱਖ ਦਾ ਮੁਕਾਬਲਾ। ਉਹ ਦੁਨੀਆ ਨੇ ਗਾਉਣੀ ਸਾਡੀ ਵਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਉਹ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਤੇਰੀ ਅਸੀਂ ਦਿਲੀ ਬਾਦ ਨੀਤ ਜਾਣਦੇ, ਉਹ ਅਸੀਂ ਸੱਚੀ ਝੂਠੀਆਂ ਪਰੀਤ ਜਾਣਦੇ, ਅਸੀਂ ਸੱਚੀ ਝੂਠੀਆਂ ਪਰੀਤ ਜਾਣਦੇ। ਜਾਣ ਕੇ ਦੇਣਾ ਏ ਸਾਨੂੰ ਖਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਓ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਸੁਖੀ ਨੀਂਦ ਸੋਵੇਂਗਾ ਨਾ ਸਾਨੂੰ ਮਾਰ ਕੇ, ਸੁਖੀ ਨੀਂਦ ਸੋਵੇਂਗਾ ਨਾ ਸਾਨੂੰ ਮਾਰ ਕੇ, ਉਹ ਪੈਂਦਾ ਪਛਤਾਉਣਾ ਅਦਲ ਵਸਾਰ ਕੇ, ਉਹ ਪੈਂਦਾ ਪਛਤਾਉਣਾ ਅਦਲ ਵਸਾਰ ਕੇ। ਜੋਗੀਆਂ ਨੀ ਰੱਖਣਾ ਉਦਾਰ ਸੂਬਿਆ, ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ, ਓਏ ਮਜ਼ਾ ਵੀ ਦਿਆਂਗੇ ਮਜ਼ੇਦਾਰ ਸੂਬਿਆ। ਹੁਣ ਸਵਾਲ ਪੈਦਾ ਹੋਇਆ ਕਿ ਇਹਨਾਂ ਨੂੰ ਕਤਲ ਕੌਣ ਕਰੇ? ਕੋਈ ਬੱਚਿਆਂ ਨੂੰ ਕਤਲ ਕਰਨ ਲਈ ਤਿਆਰ ਨਹੀਂ। ਸ਼ਾਸ਼ਲ ਖਾਂ ਅਤੇ ਬਾਸ਼ਲ ਖਾਂ ਦੋ ਜਲਾਦ ਸਨ ਇੱਕ ਕਚਹਿਰੀ ਵਿੱਚ ਬੈਠੇ। ਇਹਨਾਂ ਦਾ ਕੋਈ ਕੇਸ ਚੱਲਦਾ ਸੀ ਸੂਬੇ ਦੀ ਕਚਹਿਰੀ 'ਚ। ਇਹਨਾਂ ਦੋਵਾਂ ਭਰਾਵਾਂ ਨੇ ਸਲਾਹ ਕਰਕੇ ਆਖਿਆ, ਸੂਬਾ ਸਾਹਿਬ, ਜੇ ਸਾਡਾ ਉਹ ਦੋਸ਼ ਮਾਫ਼ ਕਰ ਦਿੱਤਾ ਜਾਏ, ਸਾਡਾ ਮੁਕੱਦਮਾ ਵਾਪਸ ਲਿਆ ਜਾਏ, ਅਸੀਂ ਗੁਰੂ ਕਿਆਂ ਲਾਲਾਂ ਨੂੰ ਕਤਲ ਕਰ ਸਕਦੇ ਹਾਂ। ਸੂਬਾ ਕਹਿੰਦਾ ਠੀਕ ਹੈ। ਇਤਿਹਾਸ ਕਹਿੰਦਾ ਇਹਨਾਂ ਜਲਾਦਾਂ ਨੇ ਦੋਹਾਂ ਬੱਚਿਆਂ ਦੀ ਛਾਤੀ 'ਤੇ ਬਹਿ ਕੇ ਛੁਰੀਆਂ ਨਾਲ ਕੋਹ ਕੋਹ ਕੇ ਇਹਨਾਂ ਦੇ ਪ੍ਰਾਣ ਲਏ। ਆਖਰੀ ਛੰਦ ਹੈ, ਉਹ ਵੇਖੋ ਦਸਮੇਸ਼ ਦੇ ਦੂਲੇ, ਦੇਸ਼ ਤੋਂ ਜਿੰਦ ਘੁਮਾ ਗਏ ਦੋ, ਪਿਆਰ ਸਤਿਕਾਰ ਨਾਲ ਸੁਣੀਏ। ਇਉਂ ਬੇਨਤੀ ਕੀਤੀ ਜਾ ਰਹੀ, ਤੇਰਾ ਪੋਦਾ ਦਿਨ ਜਾਂ ਚੜਿਆ, ਦੋਵੇਂ ਵੀਰ ਤਿਆਰ ਹੋਏ, ਮੋਦੀਆਂ ਪਰਕਰਮਾ ਕਰਕੇ ਸੋਚ ਸਾਗਰੋਂ ਪਾਰ ਹੋਏ। ਸ਼ਕਲਾਂ ਤੋਂ ਤਾਂ ਲਾੜੇ ਜਾਪਣ, ਵਰਦੀ ਪਹਿਨ ਕੇ ਆ ਗਏ ਦੋ, ਉਹ ਵੇਖੋ ਦਸ਼ਮੇਸ਼ ਦੇ ਦੂਲੇ, ਦੇਸ਼ ਤੋਂ ਜਿੰਦ ਘੁਮਾ ਗਏ ਦੋ। ਤੇਰਾ ਪੋਦਾ ਦਿਨ ਜਾਂ ਚੜਿਆ, ਦੋਵੇਂ ਵੀਰ ਤਿਆਰ ਹੋਏ, ਮੋਦੀਆਂ ਪਰਕਰਮਾ ਕਰਕੇ ਸੋਚ ਸਾਗਰੋਂ ਪਾਰ ਹੋਏ। ਸ਼ਕਲਾਂ ਤੋਂ ਤਾਂ ਲਾੜੇ ਜਾਪਣ, ਵਰਦੀ ਪਹਿਨ ਕੇ ਆ ਗਏ ਦੋ, ਉਹ ਵੇਖੋ ਦਸ਼ਮੇਸ਼ ਦੇ ਦੂਲੇ, ਦੇਸ਼ ਤੋਂ ਜਿੰਦ ਘੁਮਾ ਗਏ ਦੋ। ਜੋਰਾਵਰ ਤੇ ਫਤਿਹ ਸਿੰਘ ਦੀ, ਜੋਰਾਵਰ ਤੇ ਫਤਿਹ ਸਿੰਘ ਦੀ,
ਤਾਬ ਨਾ ਚੱਲੀ ਜਾਂਦੀ ਏ ਇਹਨੇ ਸੋਹਣੇ ਕਿਵੇਂ ਵਰਾਂਗੀ ਮੌਤ ਪਈ ਸ਼ਰਮਾਂਦੀ ਏ ਓ ਬੰਦੇ ਦੋ ਕਾਜੀ ਦੇ ਕੋਲੇ ਆਂਖ ਸੇ ਆਂਖ ਮਲਾ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਸੁੱਚਾ ਨੰਦ ਤੇ ਕਾਜੀ ਰਲ ਕੇ ਕੀਤੀ ਫੇਰ ਸਲਾਹ ਮੁੜ ਕੇ ਆਉਂਦੀ ਜਦੋਂ ਡੁੱਬਣ ਤੇ ਬੇੜੀ ਲੱਭਦਾ ਨਹੀਂ ਮਲਾ ਮੁੜ ਕੇ ਦੁਨੀਆ ਮਿਟ ਜੂ ਏ ਨਹੀਂ ਮਿਟਣੇ ਅਜਿਹੇ ਪੂਰਨੇ ਪਾ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਉਸਰ ਰਾਈ ਐ ਕੰਧ ਪਾਪ ਦੀ ਸੱਤ ਨੇ ਸ਼ਿਵ ਕੇ ਰਹਿਣਾ ਨਹੀਂ ਸੱਚ ਕਹਾਂਗੇ ਹੁਣ ਲੋਕਾਂ ਨੇ ਵਹਿਮ ਦੇ ਰਸਤੇ ਪੈਣਾ ਨਹੀਂ ਓ ਅੰਤ ਉੱਤੇ ਸੱਚਾਈ ਦੀ ਜਿੱਤ ਹੱਕ ਦੇ ਨਾਰੇ ਲਾ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਜਦੋਂ ਰਾਜ ਨੇ ਇੱਟਾਂ ਲਾਈਆਂ ਜਦੋਂ ਰਾਜ ਨੇ ਇੱਟਾਂ ਲਾਈਆਂ ਆਇਆ ਦਰੇਗ ਨਾ ਦੀਨੀ ਨੂੰ ਹਾਹਾਕਾਰ ਮਚੀ ਜਗ ਸਾਰੇ ਹਰਕਤ ਤੱਕ ਕਮੀਨੀ ਨੂੰ ਓ ਐਸੀ ਹਵਾ ਤੋਸ਼ਮੀ ਵੱਗੀ ਹੱਸਦੇ ਫੁੱਲ ਕਮਲ ਆ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਰੇ ਵਰਜ ਦੇ ਖਾਨ ਮਲੇਰੀ ਬਾਲ ਮਾਰਨੇ ਠੀਕ ਨਹੀਂ ਦੁੱਧੇ ਦੰਦ ਮਸੂਮਾ ਉੱਤੇ ਜਬਰ ਡਾਰਨੇ ਠੀਕ ਨਹੀਂ ਓ ਦਾਨੇ ਮੂੰਹ ਵਿੱਚ ਉਂਗਲਾਂ ਪਾ ਗਏ ਐਸੇ ਜ਼ੋਰ ਵਿਖਾ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਜਗ ਨੇ ਗਾਉਣੇ ਗੀਤ ਉਹਨਾਂ ਦੇ ਜਗ ਨੇ ਗਾਉਣੇ ਗੀਤ ਉਹਨਾਂ ਦੇ ਦੇਸ਼ ਲਈ ਕੁਝ ਕੀਤਾ ਜਿਨ ਨਸ਼ੇ ਦੀ ਪੂਰੀ ਸੋਝੀ ਉਸ ਨੂੰ ਅਮਰ ਪਿਆਲਾ ਪੀਤਾ ਜਿਨ ਓ ਅਜੇ ਬੜਾ ਚਿਰ ਚੱਲਦੀ ਰਹਿਣੀ ਦੇਸ਼ ਤੇ ਗੱਲ ਚਲਾ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਛੁਰੀਆਂ ਦੇ ਨਾਲ ਕੋਤੇ ਜ਼ਾਲਮਾ ਛੁਰੀਆਂ ਦੇ ਨਾਲ ਕੋਤੇ ਜ਼ਾਲਮਾ ਤਰਸਨਾ ਕੀਤਾ ਬਾਲਾਂ ਤੇ ਜੀਵਨ ਦੁਨੀਆ ਗਾਏ ਉਹਨਾਂ ਦਾ ਪੁੱਜੀ ਸਿਵਤ ਕਮਾਲਾਂ ਤੇ ਕਿਆਮਤ ਤੱਕ ਨਹੀਂ ਨਸ਼ਾ ਉਤਰਨਾ ਜਾਮ ਸ਼ਹਾਦਤ ਪਿਆ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਚੇਤੇ ਰੱਖੀਏ ਯਾਦ ਉਹਨਾਂ ਦੀ ਮਰਦ ਸੂਰਮੇ ਬਣ ਜਾਈਏ ਜੋਧੇ ਭਗਤ ਸਿੰਘ ਦੇ ਵਾਂਗੂ ਜਾਬਰ ਮੂਰੇ ਤਣ ਜਾਈਏ ਦੇਸ਼ ਦੇ ਸੂਬੇਦਾਰ ਦੀ ਬੋਲੀ ਮਰਦਾਂ ਵਾਂਗ ਵੀ ਆ ਗਏ ਦੋ ਓ ਵੇਖੋ ਦਸ਼ਮੇਸ਼ ਦੇ ਦੁੱਲੇ ਦੇਸ਼ ਤੋਂ ਜਿੰਦ ਕਮਾ ਗਏ ਦੋ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪਤਾ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਲੱਗਾ ਉਹ ਚਾਦਰਾ ਵਿਛਾ ਕੇ ਚੌਂਕੜੀ ਮਾਰ ਕੇ ਅਰਦਾਸ ਕਰਕੇ ਲੇਟ ਗਏ ਫਿਰ ਨਹੀਂ ਉੱਠੇ ਇਹਨਾਂ ਤਿੰਨਾਂ ਜਿੰਦਾਂ ਦਾ ਸਸਕਾਰ ਕਰਨ ਲਈ ਟੋਡਰਮੱਲ ਸਰਾਫ ਨੇ ਸਰਕਾਰ ਕੋਲੋਂ ਇਹਨਾਂ ਦੇ ਸਸਕਾਰ ਵਾਸਤੇ ਜਿਹੜੀ ਥਾਂ ਲਈ ਹੈ ਉਹ ਮੋਹਰਾਂ ਵਿਛਾ ਕੇ ਲਈ ਹੈ ਜਿੱਥੇ ਇਹਨਾਂ ਦਾ ਸਸਕਾਰ ਹੋਇਆ ਉੱਥੇ ਹੈ ਗੁਰਦੁਆਰਾ ਜੋਤੀ ਸਰੂਪ ਇਹ ਸਾਖੀ ਖਤਮ ਹੈ ਸੂਰਮਿਆਂ ਦੀ ਕਹਾਣੀ ਇੱਥੇ ਮੁੱਕਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ